राजा मेरा प्रभु, यीशु राजा मेरा खुदा, यीशु राजा मेरा प्रभु। को प्राण दिया तूने, इस मिट्टी को अपना स्वरूप दिया, अपनी सांसें इसमें फूके मुझको प्राण दिया। नासरी आया पापा दी गुलामी तो छुड़ाण आया मेरा यीशु नासरी, आया मेरा यीशु नासरी, मोहे दिल विच पाण ले जाण आया मेरा यीशु नासरी, आया पापा दी गुलामी तो छुड़ाण आया मेरा यीशु नासरी, ओ, ओ, ओ आया मेरा यीशु नासरी, जनता दीरा खुली यीशु आज आ गया, जनता दीरा खुली चरनी तो सूली तक रा समझ आ गया, चरनी तो सूली तक समझ आ गया, चरनी तो सूली तक रा समझ आ गया, छाटे झूठे से छाटे झूठे से सच्चे नु पछाण आया मेरा यीशु नासरी, ओ आया मेरा यीशु नासरी, आया पापा
पापां दी गुलामी तो छुड़ाण आया मेरा यीशु नासरी। ओ आया मेरा यीशु नासरी, मुक्ति दे ताले दी यीशु कोल चाबी है। मुक्ति दे ताले दी कोल चाबी है, यीशु दरो मिले बर कत बेहिसाबी है। यीशु कोलो मिले बर यीशु कोलो मिले बर कत बेहिसाबी है। ले ले यीशु कोलो, ले ले यीशु कोलो अबदी मकाम माया मेरा यीशु नासरी। ओ आया मेरा यीशु नासरी, आया पापा दी गुलामी तो छुड़ाण आया मेरा यीशु नासरी। हो आया मेरा यीशु नासरी, दुनिया दे नाल उस कीता ऐसा प्यार सी। दुनिया दे नाल उस अरशानू छाड़े आया तू ली अवतार सी। अरशानू छाड़े आया अवतार सी। अरशानू छाड़े आया तू ली अवतार सी। पई कांदे जेड़ी, पई कांदे जेड़ी उसनू सिटाणा मेरा यीशु नासरी। ओ आया पापा दी गुलामी तो छुड़ाण आया मेरा यीशु नासरी। हो आया मेरा यीशु नासरी, मोए दिल विच पौन ले जाण आया मेरा यीशु नासरी। हो आया मेरा यीशु नासरी, बाप बेटा अते रूह पाक दे नां उत्ते आमीन। साढ़े प्रभु यीशु मसीह दा फजल, खुदा बाप दा प्रेम अते रूह पाक दी सांझ तुहाडे नाल होवे अते तुहाडी रूह नाल भी होवे। प्रभु यीशु मसीह दे विच मेरे बहुत ही प्यारे भराओ भैणो अते बच्चियो सारिआं नूं जय यीशु दी। अज पाकमा कलीसिया प्रभु यीशु मसीह दे बपतिस्मे दी ईद मनाउंदी है और अज पाकमा कलीसिया इस महान दिन याद करती है कि जो प्रभु यीशु मसीह दा जर्दन दरिया दे विच यूहन्ना दे हत्थों बपतिस्मा होया, किस तरह खुदा बाप अपने प्यारे पुत्र दे आउण दे बारे लोकां नूं दसदा है। ਜਦੋਂ ਪ੍ਰਭੂ ਯਿਸੂ ਮਸੀਹ ਯੂਹੰਨਾ ਦੇ ਹੱਥੋਂ ਬਪਤਿਸਮਾ ਲੈਣ ਲੱਗੇ ਤਾਂ ਉਸ ਸਮੇਂ ਆਕਾਸ਼ ਤੋਂ ਆਵਾਜ਼ ਆਉਂਦੀ ਹੈ, ਇਹ ਮੇਰਾ ਪ੍ਰੀਯ ਪੁੱਤਰ ਹੈ ਇਸ ਦੀ ਸੁਣੋ। ਕਬੂਤਰ ਦੇ ਸ਼ਕਲ ਦੇ ਵਿੱਚ ਖੁਦਾ ਦਾ ਆਤਮਾ ਪ੍ਰਭੂ ਦੇ ਉੱਤੇ ਉਤਰਦਾ ਹੈ। ਪ੍ਰਭੂ ਯਿਸੂ ਮਸੀਹ ਜਰਦਨ ਦਰਿਆ ਦੇ ਉਸ ਪਾਣੀ ਨੂੰ ਪਵਿੱਤਰ ਕਰ ਦਿੰਦਾ ਹੈ। ਜਦੋਂ ਪ੍ਰਭੂ ਜੀ ਉਸ ਪਾਣੀ ਦੇ ਦੁਆਰਾ ਬਪਤਿਸਮਾ ਗ੍ਰਹਿਣ ਕਰਦੇ ਹਨ, ਅੱਜ ਅਸੀਂ ਵੀ ਆਪਣੇ ਬਪਤਿਸਮੇ ਨੂੰ ਯਾਦ ਕਰਦੇ ਹਾਂ ਕਿ ਜਦੋਂ ਸਾਡਾ ਬਪਤਿਸਮਾ ਹੋਇਆ ਸੀ ਤਾਂ ਸਾਨੂੰ ਵੀ ਖੁਦਾ ਦੇ ਉਹਨਾਂ ਵਚਨਾਂ ਦੇ ਰਾਹੀਂ ਬਪਤਿਸਮਾ ਦਿੱਤਾ ਗਿਆ ਜੋ ਪ੍ਰਭੂ ਨੇ ਆਪਣੇ ਚੇਲਿਆਂ ਨੂੰ ਕਿਹਾ ਸੀ ਕਿ ਜੋ ਕੋਈ ਇਨਸਾਨ ਵਿਸ਼ਵਾਸ ਕਰੇਗਾ ਉਹਨਾਂ ਨੂੰ ਬਾਪ ਬੇਟੇ ਅਤੇ ਰੂਹ ਪਾਕ ਦੇ ਨਾਂ 'ਤੇ ਬਪਤਿਸਮਾ ਦੇਣਾ ਹੈ। ਬਪਤਿਸਮਾ ਸਾਡੇ ਲਈ ਬੜਾ ਹੀ ਮਹੱਤਵਪੂਰਨ ਹੈ, ਇਹ ਪਵਿੱਤਰ ਸਾਗਰਾਮੈਂਟ ਹੈ, ਸਾਡੇ ਅਧਰੂਨੀ ਫਜ਼ਲ ਦਾ ਬਾਹਰੀ ਨਿਸ਼ਾਨ ਜਿਹਦੇ ਦੁਆਰਾ ਸਾਨੂੰ ਖੁਦਾ ਦੀ ਖਾਸ ਆਸ਼ਿਸ਼ ਅਤੇ ਬਰਕਤ ਮਿਲਦੀ ਹੈ। ਬਪਤਿਸਮੇ ਦੇ ਦੁਆਰਾ ਅਸੀਂ ਕਲੀਸਿਆ ਦੇ ਮੈਂਬਰ ਬਣ ਜਾਂਦੇ, ਖੁਦਾ ਬਾਪ ਦੇ ਧੀਆਂ ਪੁੱਤਰ ਬਣ ਜਾਂਦੇ ਅਤੇ ਸਵਰਗ ਰਾਜ ਦੇ ਵਾਰਿਸ ਬਣ ਜਾਂਦੇ ਹਾਂ। ਆਓ ਅਸੀਂ ਪ੍ਰਭੂ ਦਾ ਸ਼ੁਕਰਗੁਜ਼ਾਰ ਕਰੀਏ ਅੱਜ ਦੇ ਇਸ ਮਹਾਨ ਦਿਨ ਦੇ ਲਈ। ਆਓ ਅਸੀਂ ਆਪਣੀਆਂ ਸਭ ਗਲਤੀਆਂ ਗੁਨਾਹਾਂ ਚੇਤੇ ਕਰੀਏ ਔਰ ਇਸ ਮਹਾਨ ਕੁਰਬਾਨੀ ਦੇ ਵਿੱਚ ਯੋਗ ਢੰਗ ਦੇ ਨਾਲ ਭਾਗ ਲਈਏ।
ਪੂਰੀ ਕੁਦਰਤ ਵਾਲੇ ਖੁਦਾ ਤੇ ਪੈਣਾ ਖਰੀਦਾ ਮੈਂ ਸੋਚਣ ਬੋਲਣ ਤੇ ਕਰਨ ਨਾਲ ਬਹੁਤ ਗੁਨਾਹ ਕੀਤੇ ਨੇ ਆਪਣੇ ਦੋਸ਼ ਨਾਲ ਆਪਣੇ ਹੀ ਦੋਸ਼ ਨਾਲ ਆਪਣੇ ਵੱਡੇ ਦੋਸ਼ ਸਾਰੇ ਫਰਿਸ਼ਤਿਆਂ ਸੰਤਾਂ ਅੱਗੇ ਤੇ ਪੈਣਾ ਪ੍ਰਮਾਣ ਇੱਕ ਬਾਲੀ ਕਰੀਦਾ ਸ਼ਕਤੀਮਾਨ ਖੁਦਾ ਸਾਡੇ 'ਤੇ ਦਇਆ ਕਰੇ ਅਤੇ ਸਾਡੇ ਗੁਨਾਹਾਂ ਨੂੰ ਮਾਫ਼ ਕਰਕੇ ਸਾਨੂੰ ਸਦੀਵੀ ਜੀਵਨ ਤੱਕ ਪਹੁੰਚਾਵੇ। ਆਮੀਨ। ਦਇਆ ਕਰੋ, ਦਇਆ ਕਰੋ, ਦਇਆ ਕਰੋ, ਦਾਊਦ ਦੇ ਪੁੱਤਰ ਯਿਸੂ ਦਇਆ ਕਰੋ। ਦਇਆ ਕਰੋ, ਦਇਆ ਕਰੋ, ਦਇਆ ਕਰੋ, ਦਾਊਦ ਪੁੱਤਰ ਯਿਸੂ ਦਇਆ ਕਰੋ। ਵਡਿਆਈ ਮਹਿਮਾ ਹੋਵੇ ਖੁਦਾ ਦੀ ਧਰਤੀ ਤੇਰੀ ਗਾਉਂਦੀ ਹਾਂ ਤੀ ਤਨ ਤਨ ਨੂੰ ਕਹਿੰਦੀ ਹਾਂ ਕਰਦੀ ਹਾਂ ਆਧਨਾ ਤੇ ਮਹਿਮਾ ਤੇਰੀ ਗਾਉਂਦੇ ਹਾਂ ਤੇਰੀ ਬੜੀ ਸ਼ਾਂਤੀ ਕਾਰਨ ਸ਼ੁਕਰ ਤੇਰਾ ਅਸੀਂ ਕਰਦੇ ਹਾਂ ਸਵਰਗ ਦੇ ਪਾਤਸ਼ਾਹ ਖੁਦਾ ਬਾਪ ਕੁਦਰਤ ਵਾਲੇ ਖੁਦਾ ਸਵਰਗ ਦੇ ਵਿੱਚ ਵਡਿਆ ਇਕਲੌਤੀ ਬੇਟੀ ਬਾਪ ਦੇ ਬੇ ਪ੍ਰਭੂ ਖੁਦਾ ਬਾਪ ਦਾ ਬੇਟਾ ਦੁਨੀਆ ਦੇ ਪਾਪਾ ਨੂੰ ਚੁੱਕ ਲੈ ਜਾਂਦਾ ਹੈ ਮਿੰਨਤਾਂ ਸੁਣ ਲੈ ਸਾਡੀਆਂ ਤੂੰ ਬਾਪ ਦਿਸ ਦਇਆ ਤੂੰ ਕਰ ਹੁਣ ਸਾਡੇ ਉਤੇ ਸੁਰ ਗੁਣ ਹੈ ਖੁਦ
चला परमेश्वर है पर मैं उचा ए खुदा ए मसीहा शान बिच तो पाप ते रूपाक नार स्वर्ग दे बिच बढ़िया तरती उतने स्वर्ग दे विच बड़े सारी अपने हाथ जोड़ांगे और परमेश्वर का धन्यवाद करिए। अज बहुत वड्डा त्यौहार है अते पाकमा कलीसिया दे विच सब तो महत्वपूर्ण त्यौहार कि किवें प्रभु ने साडे सामने एक बहुत वड्डी उदाहरण जो पेश कीती है। प्रभु ने अपने आप नूं साडे विच शामिल कर लिया। अज दा जो प्रभु दा बपतिस्मे दा त्यौहार मनाउंदे हाँ नवा जन्म जो साडा सारयां दा हो चुका है। ਸਾਡੇ ਬਪਟਾਈਜ਼ਡ ਲੋਕ ਅਸੀਂ ਅੱਜ ਦੇ ਦਿਨ ਪ੍ਰਭੂ ਦਾ ਸ਼ੁਕਰਗੁਜ਼ਾਰ ਕਰਦੇ ਹਾਂ ਕਿ ਅਸੀਂ ਪ੍ਰਭੂ ਦੇ ਧੀਆਂ ਪੁੱਤਰ ਬਣ ਗਏ ਹਾਂ, ਸਵਰਗ ਰਾਜ ਦੇ ਵਾਰਿਸ ਬਣ ਗਏ, ਕਲੀਸਿਆ ਦੇ ਮੈਂਬਰ ਬਣ ਗਏ ਹਾਂ। ਔਰ ਅੱਜ ਤੋਂ 2020 ਸਾਲ ਪਹਿਲਾਂ ਜਦੋਂ ਪ੍ਰਭੂ ਇਸ ਸੰਸਾਰ ਦੇ ਵਿੱਚ ਆਏ ਤਾਂ ਉਸਨੇ ਸਾਨੂੰ ਸਿਖਾ ਦਿੱਤਾ ਹੈ ਬਹੁਤ ਸਾਰੀਆਂ ਗੱਲਾਂ ਜੋ ਪ੍ਰਭੂ ਨੇ ਆਪਣੇ ਜੀਵਨ ਦੇ ਰਾਹੀਂ ਸਾਨੂੰ ਸਿਖਾਈਆਂ ਹਨ। ਅਸੀਂ ਆਪਣੇ ਬਪਤਿਸਮ ਦੇ ਦਿਨ ਨੂੰ ਯਾਦ ਕਰਦੇ ਹਾਂ। ਸ਼ਾਇਦ ਸਾਡੇ ਮਾਂ ਬਾਪ ਦੇ ਦੁਆਰਾ ਜੋ ਸਾਡਾ ਬਪਤਿਸਮਾ ਹੋਇਆ ਹੈ ਕਿ ਅਸੀਂ ਸਾਰੇ ਹੀ ਪ੍ਰਭੂ ਦੇ ਨਾਮ ਦੇ ਵਿੱਚ ਸਾਨੂੰ ਨਵਾਂ ਜੀਵਨ ਮਿਲ ਗਿਆ ਹੈ, ਨਵੀਂ ਜ਼ਿੰਦਗੀ ਮਿਲ ਗਈ ਹੈ। ਤਾਂ ਅਸੀਂ ਪ੍ਰਭੂ ਦੇ ਅੱਗੇ ਦੁਆ ਕਰੀਏ ਆਪਣੇ ਆਪ ਦੇ ਲਈ, ਆਪਣੇ ਪਰਿਵਾਰਾਂ ਦੇ ਲਈ, ਆਪਣੇ ਧੀਆਂ ਪੁੱਤਰ ਬੱਚਿਆਂ ਦੇ ਲਈ ਕਿ ਖੁਦਾ ਸਾਨੂੰ ਸਾਰਿਆਂ ਨੂੰ ਆਪਣੀ ਪਨਾਹ ਦੇ ਵਿੱਚ ਰੱਖੇ, ਸਾਡੇ ਮਨਾਂ ਦੇ ਵਿੱਚ ਪ੍ਰਭੂ ਦੇ ਪ੍ਰਤੀ ਹਮੇਸ਼ਾ ਪਿਆਰ ਬਣਿਆ ਰਹੇ। ਪਾਕ ਕੈਥੋਲਿਕ ਰਸੂਲੀ ਕਲੀਸਿਆ ਦੇ ਨਾਲ ਅਸੀਂ ਜੁੜੇ ਰਹੀਏ ਜਿਨ੍ਹਾਂ ਦੇ ਅਸੀਂ ਮੈਂਬਰ ਬਣ ਚੁੱਕੇ ਹਾਂ। ਉਹ ਅਸੀਂ ਪ੍ਰਭੂ ਦੇ ਅੱਗੇ ਪ੍ਰਾਰਥਨਾ ਕਰੀਏ। ਇਹ ਪੂਰੀ ਕੁਦਰਤ ਵਾਲੇ ਅਤੇ ਅਕਾਲ ਖੁਦਾ, ਜਦੋਂ ਜਰਦਨ ਦਰਿਆ ਵਿੱਚ ਮਸੀਹ ਨੂੰ ਬਪਤਿਸਮਾ ਦਿੱਤਾ ਗਿਆ ਅਤੇ ਉਸ ਸਮੇਂ ਰੂਹ ਪਾਕ ਉਤਰਿਆ ਤਾਂ ਤੂੰ ਉਸ ਨੂੰ ਆਪਣੇ ਪਿਆਰੇ ਬੇਟੇ ਵਜੋਂ ਘੋਸ਼ਿਤ ਕੀਤਾ। ਬਖਸ਼ ਦੇ ਕਿ ਪਾਣੀ ਅਤੇ ਰੂਹ ਪਾਕ ਤੋਂ ਮੁੜ ਜੰਮੇ ਤੇਰੇ ਗੋਦ ਲਏ ਬੱਚੇ ਤੇਰੇ ਲਈ ਹਮੇਸ਼ਾ ਬਹੁਤ ਪਿਆਰੇ ਬਣੇ ਰਹਿਣ। ਸਾਡੇ ਪ੍ਰਭੂ ਯਿਸੂ ਮਸੀਹ ਦੇ ਬੇਟੇ ਰਾਹੀਂ ਜੋ ਤਰਨਾ ਰੂਹ ਪਾਕ ਦੀ ਏਕਤਾ ਵਿੱਚ ਇੱਕ ਖੁਦਾ ਜਿਉਂਦਾ ਤੇ ਰਾਜ ਕਰਦਾ ਹੈ ਸਦਾ ਤੋਂ ਸਦਾ ਤੀਕ। ਪਾਠ ਪਹਿਲਾ, ਯਸਾਇਆ ਨਬੀ ਖੁਦਾ ਦੇ ਦਾਸ ਦੇ ਬਾਰੇ ਭਵਿੱਖਬਾਣੀ ਕਰਦੇ ਹਨ ਕਿ ਉਹ ਧਰਤੀ 'ਤੇ ਧਾਰਮਿਕਤਾ ਦੀ ਸਥਾਪਨਾ ਕਰੇਗਾ ਅਤੇ ਲੋਕਾਂ ਨੂੰ ਚਾਨਣ ਪ੍ਰਦਾਨ ਕਰੇਗਾ। ਜਿਸ ਤਰ੍ਹਾਂ ਸੰਤ ਮਤੀ ਆਪਣੀ ਅੰਜੀਲ ਵਿੱਚ ਲਿਖਦਾ ਹੈ, ਇਹ ਦਾਸ ਮਸੀਹ ਆਪ ਹਨ। ਯਸਾਇਆ ਨਬੀ ਦਾ ਗ੍ਰੰਥ ਉਹਦਾ 42 ਬਾਪ 1-4 6-7 ਆਏ ਤੱਕ, ਇਹ ਮੇਰਾ ਦਾਸ ਹੈ, ਮੈਂ ਇਸ ਤੋਂ ਬਹੁਤ ਖੁਸ਼ ਹਾਂ। ਪ੍ਰਭੂ ਕਹਿੰਦਾ ਹੈ, ਇਹ ਮੇਰਾ ਦਾਸ ਹੈ ਜਿਸ ਨੂੰ ਮੈਂ ਸ਼ਕਤੀਸ਼ਾਲੀ ਕਰਦਾ ਹਾਂ, ਮੈਂ ਉਸ ਨੂੰ ਚੁਣਿਆ ਹੈ ਅਤੇ ਮੈਂ ਉਸ ਤੋਂ ਖੁਸ਼ ਹਾਂ, ਅਤੇ ਉਹ ਸਭ ਕੌਮਾਂ ਵਿੱਚ ਸੱਚਾ ਨਿਆਂ ਲਿਆਵੇਗਾ। ਉਹ ਨਾ ਚਿਲਾਵੇਗਾ, ਨਾ ਉੱਚੀ ਆਵਾਜ਼ ਨਾਲ ਪੁਕਾਰੇਗਾ, ਅਤੇ ਨਾ ਹੀ ਉਸ ਦੀ ਆਵਾਜ਼ ਗਲੀਆਂ ਵਿੱਚ ਸੁਣੀ ਜਾਵੇਗੀ। ਉਹ ਨਾ ਮੁੜੇ ਕਾਨੇ ਨੂੰ ਤੋੜੇਗਾ ਅਤੇ ਨਾ ਹੀ ਬੁਝਦੇ ਦੀਵੇ ਨੂੰ ਬੁਝਾਵੇਗਾ, ਸਗੋਂ ਉਹ ਸੱਚਾ ਨਿਆਂ ਪ੍ਰਗਟ ਕਰੇਗਾ। ਉਹ ਉਮੀਦ ਅਤੇ ਹੌਸਲਾ ਨਹੀਂ ਛੱਡੇਗਾ ਅਤੇ ਉਹ ਧਰਤੀ ਦੀ ਹਰ ਨੁੱਕਰ ਵਿੱਚ ਸੱਚਾ ਨਿਆਂ ਸਥਾਪਿਤ ਕਰੇਗਾ। ਦੂਰ ਦੂਰ ਦੀ ਧਰਤੀ ਉਸ ਤੋਂ ਸਿੱਖਿਆ ਪ੍ਰਾਪਤ ਕਰਨ ਦੀ ਇੱਛੁਕ ਹੋਵੇਗੀ।
मैं प्रभु ने तेनों सद्या अते तेनों शक्ति दित्ती है कि तू धरती उत्ते सच्चा न्याय स्थापित करे। तेरे द्वारा मैं कौमां नूं चानन देवांगा, तू अन्यां नूं अखां देवेंगा अते हनेरे विच कैद होया नूं सुतंत्र करेगा। ए प्रभु दी बाणी है। खुदा दा शुकर होवे। हर मुश्किल दे विच मेरा यीशु मेरे नाल नाल है। हर मुश्किल दे विच मेरा यीशु मेरे नाल नाल है। हर मुश्किल दे विच मेरा यीशु मेरे नाल नाल है। बाप वांगु करदा फिकर, बाप वांगु करदा फिकर, ते मां वांगु रखदा ख्याल है। हर मुश्किल दे विच मेरा यीशु मेरे नाल नाल है। हर मुश्किल दे विच मेरा यीशु मेरे नाल नाल है। मेरी रख लियो सदा दूतां नूं अकाले दा, मेरी रख लियो सदा उसे दा फजल कदे मेरे तो निटाले दा, उसे दा फजल कदे मेरे तो निटाले दा। नाम ओदा मेरी ए पना, नाम ओदा मेरी ए पना, निचा सदा मेरी टाल है। हर मुश्किल दे विच यीशु मेरे नाल नाल है। हर मुश्किल दे विच मेरा यीशु मेरे नाल नाल है। बाप वांगु करदा फिकर, बाप वांगु करदा फिकर, ते मां वांगु रखदा ख्याल है। मुश्किल दे विच मेरा यीशु मेरे नाल नाल है। हर मुश्किल दे विच मेरा यीशु मेरे नाल नाल है। पाठ दूसरा, संत पत्रस इस गल ते जोर दिंदे हन जो खुदा दा डर रखदा है अते ओ करदा है जो सही है, ओ खुदा दी कृपा प्राप्त करन दे योग बन जांदा है। चेलियां दे करतव 10:34 तो लैके 38 तक। खुदा ने उसनू रूपाक नाल मसा कीता है। तद पत्रस ने बोलना शुरू कीता अते कहा, मैं हुण सचमुच समझ गया हाँ कि खुदा कोई पतपात नहीं करदा, सगो हर कौम विच हर कोई जो उसका डर रखता है अते ओ करता है जो सही है ओ कदे मन पौंदा है। ओ संदेश तुसी जानते हो जो उसने इसराइल दे लोकां नू कल्या सी, यीशु मसीह दे राही कीता गया शांति दा प्रचार, ओ सारिया दा प्रभु है। ओही वचन जो गलील तो शुरू हो के तमाम यहूदिया विच यहूना दे प्रचार कीते गए बपतिस्मे दे बाद ऐलान कीता गया सी, किवें खुदा ने रूपाक अते समर्था दे नाल नासरत दे यीशु नू मसा कीता सी अते किवें ओ हर जगह जाके भलाई करदा रहा अते शैतान दे सताए हुए सारे लोकां नू चंगा करदा रहा क्योंकि खुदा उस दे नाल सी। ए प्रभु दी बाणी है। खुदा दा शुकर होवे। जीवन देने के लिए मेरा
यीशु बुलाता तुम्हें जीवन देने के लिए ਪ੍ਰਭੂ ਤੁਹਾਡੇ ਨਾਲ ਹੋਵੇ ਅਤੇ ਤੁਹਾਡੀ ਰੂਹ ਨਾਲ ਵੀ ਹੋਵੇ। ਪਾਠ ਪਵਿੱਤਰ ਅੰਜੀਲ ਸੰਤ ਮੱਤੀ ਦੇ ਅਨੁਸਾਰ ਤੇਰੀ ਬੜਾਈ ਹੋਵੇ ਐ ਪ੍ਰਭੂ। ਉਸ ਸਮੇਂ ਯਿਸੂ ਗਲੀਲ ਤੋਂ ਜਰਦਨ ਨਦੀ 'ਤੇ ਯੂਹੰਨਾ ਕੋਲੋਂ ਬਪਤਿਸਮਾ ਲੈਣ ਲਈ ਆਏ, ਪਰ ਯੂਹੰਨਾ ਨੇ ਇਹ ਕਹਿੰਦੇ ਹੋਏ ਉਹਨਾਂ ਨੂੰ ਰੋਕਣਾ ਚਾਹਿਆ, ਤੁਹਾਡੇ ਹੱਥੋਂ ਤਾਂ ਮੈਨੂੰ ਬਪਤਿਸਮਾ ਲੈਣ ਦੀ ਲੋੜ ਹੈ ਅਤੇ ਤੁਸੀਂ ਮੇਰੇ ਕੋਲ ਆਏ ਹੋ। ਪਰ ਯਿਸੂ ਨੇ ਉਸ ਨੂੰ ਉੱਤਰ ਦਿੱਤਾ, ਹੁਣ ਇਸ ਤਰ੍ਹਾਂ ਹੋਣ ਦੇ, ਕਿਉਂਕਿ ਇਹ ਹੀ ਠੀਕ ਹੈ ਕਿ ਅਸੀਂ ਇਸੇ ਤਰ੍ਹਾਂ ਪਰਮੇਸ਼ੁਰ ਦੀ ਇੱਛਾ ਨੂੰ ਪੂਰਾ ਕਰੀਏ। ਸੋ ਯੂਹੰਨਾ ਮੰਨ ਗਿਆ। ਜਦੋਂ ਯਿਸੂ ਬਪਤਿਸਮਾ ਲੈ ਚੁੱਕੇ ਤਾਂ ਉਹ ਤੁਰੰਤ ਹੀ ਪਾਣੀ ਵਿੱਚੋਂ ਬਾਹਰ ਆਏ। ਉਸ ਸਮੇਂ ਆਕਾਸ਼ ਉਹਨਾਂ ਦੇ ਲਈ ਖੁੱਲ੍ਹ ਗਿਆ ਅਤੇ ਉਹਨਾਂ ਨੇ ਪਰਮੇਸ਼ੁਰ ਦੇ ਆਤਮਾ ਨੂੰ ਕਬੂਤਰ ਦੇ ਰੂਪ ਵਿੱਚ ਆਉਂਦੇ ਅਤੇ ਆਪਣੇ ਉੱਤੇ ਠਹਿਰਦੇ ਦੇਖਿਆ। ਉਸ ਸਮੇਂ ਇੱਕ ਆਵਾਜ਼ ਆਕਾਸ਼ ਤੋਂ ਆਈ, ਇਹ ਮੇਰਾ ਪਿਆਰਾ ਪੁੱਤਰ ਹੈ ਜਿਸ ਤੋਂ ਮੈਂ ਖੁਸ਼ ਹਾਂ। ਇਹ ਪ੍ਰਭੂ ਦੀ ਪਵਿੱਤਰ ਅੰਜੀਲ ਹੈ। ਤੇਰੀ ਮਹਿਮਾ ਹੋਵੇ ਐ ਮਸੀਹਾ। ਮੇਰੇ ਪਿਆਰੇ ਭਰਾਓ, ਭੈਣੋ ਅਤੇ ਬੱਚਿਓ, ਸਾਰਿਆਂ ਨੂੰ ਜੈ ਸ਼੍ਰੀ ਦੀ। ਅੱਜ ਦਾ ਜੋ ਵਿਸ਼ਾ ਹੈ ਉਹ ਇਹ ਹੈ, ਹੂ ਇਜ਼ ਦਿਸ ਜੀਸਸ, ਇਹ ਯਿਸੂ ਮਸੀਹ ਕੌਣ ਹੈ। ਮੈਂ ਇਸ ਦੇ ਬਾਰੇ ਗੱਲ ਕਰਾਂਗਾ। ਬਹੁਤ ਸਾਲ ਪਹਿਲਾਂ ਇੱਕ ਅੰਗਰੇਜ਼ੀ ਦੇ ਵਿੱਚ ਬੁੱਕ ਪ੍ਰਕਾਸ਼ਿਤ ਕੀਤੀ ਗਈ ਜਿਹਦਾ ਵਿਸ਼ਾ ਸੀ ਜਾਂ ਟਾਈਟਲ ਸੀ, ਹੂ ਇਜ਼ ਦਿਸ ਜੀਸਸ ਕ੍ਰਾਈਸਟ ਫੋਰ ਮੀ, ਇਹ ਯਿਸੂ ਮਸੀਹ ਮੇਰੇ ਲਈ ਕੌਣ ਹੈ। ਤਾਂ ਬਹੁਤ ਸਾਰੇ ਲੋਕਾਂ ਨੇ, ਜੋ ਪੜ੍ਹੇ ਲਿਖੇ ਲੋਕ ਸਨ, ਉਹਨਾਂ ਨੇ ਆਪਣੇ ਤਰੀਕੇ ਦੇ ਨਾਲ ਇਸ ਟਾਈਟਲ ਦੇ ਸਵਾਲ ਦੇ ਜਵਾਬ ਨੂੰ ਦੇਣ ਦੇ ਲਈ ਕੋਸ਼ਿਸ਼ ਕੀਤੀ ਅਤੇ ਫਿਰ ਪੋਪ ਬੈਨੇਡਿਕਟ 16, ਜਿਨ੍ਹਾਂ ਦਾ ਨਾਮ ਰੈੱਡ ਸਿੰਗਰ ਸੀ, ਕਾਰਡੀਨਲ ਰੈੱਡ ਸਿੰਗਰ ਉਸ ਸਮੇਂ, ਅਤੇ ਉਹਨਾਂ ਨੇ ਕਿਹਾ ਕਿ ਯਿਸੂ ਮਸੀਹ ਦੇ ਰਾਹੀਂ ਖੁਦਾ ਮੇਰੇ ਨਾਲ ਬਹੁਤ ਨਜ਼ਦੀਕ ਹੈ। ਕਹਿੰਦਾ ਅਰਥ ਇਹ ਹੋਇਆ ਕਿ ਉਹਨਾਂ ਨੇ ਕਿਹਾ ਕਿ ਯਿਸੂ ਮਸੀਹ ਹੀ ਖੁਦਾ ਹੈ। ਔਰ ਪ੍ਰਭੂ ਯਿਸੂ ਮਸੀਹ ਖੁਦ ਇੱਕ ਵਾਰ ਆਪਣੇ ਚੇਲੇ ਫਿਲਪਸ ਦੇ ਸਵਾਲ ਦੇ ਜਵਾਬ ਨੂੰ ਕਹਿੰਦਾ ਹੈ, ਜਦੋਂ ਫਿਲਪਸ ਨੇ ਪੁੱਛਿਆ ਕਿ ਪ੍ਰਭੂ ਜੀ ਸਾਨੂੰ ਪਿਤਾ ਦੇ ਦਰਸ਼ਨ ਕਰਾਓ, ਕਿ ਜਿਸ ਖੁਦਾ ਦੇ ਕੋਲ ਤੁਸੀਂ ਇਕਾਂਤਾਂ ਦੇ ਵਿੱਚ ਜਾ ਕੇ ਦੁਆ ਕਰਦੇ ਹੋ, ਸਾਨੂੰ ਉਸ ਖੁਦਾ ਦੇ ਦਰਸ਼ਨ ਕਰਾਓ। ਭੈਣੇ ਤੇ ਭਰਾਓ, ਪ੍ਰਭੂ ਯਿਸੂ ਨੇ ਆਪਣੇ ਉਸ ਚੇਲੇ ਨੂੰ, ਉਸ ਸ਼ਿਸ਼ਿਆਂ ਨੂੰ ਕਿਹਾ, ਜਿਸ ਨੇ ਮੈਨੂੰ ਵੇਖਿਆ ਹੈ, ਮੇਰੇ ਬਾਪ ਨੂੰ ਵੇਖਿਆ ਹੈ, ਕਿਉਂਕਿ ਮੈਂ ਬਾਪ ਦੇ ਵਿੱਚ ਹਾਂ ਔਰ ਬਾਪ ਮੇਰੇ ਵਿੱਚ ਹੈ। ਪ੍ਰਭੂ ਯਿਸੂ ਮਸੀਹ ਖੁਦ ਖੁਦਾ ਸਾਡੇ ਵਿੱਚ ਰਿਹਾ ਹੈ, ਸ਼ਬਦ ਮਨੁੱਖ ਬਣਿਆ ਅਤੇ ਸਾਡੇ ਵਿੱਚ ਰਿਹਾ, ਅਤੇ ਅੱਜ ਅਸੀਂ ਜਦੋਂ ਪ੍ਰਭੂ ਯਿਸੂ ਮਸੀਹ ਦੇ ਬਪਤਿਸਮੇ ਦਾ ਤਿਉਹਾਰ ਮਨਾਉਂਦੇ ਹਾਂ, ਜਿਸ ਤਰ੍ਹਾਂ ਮੈਂ ਸ਼ੁਰੂ ਤੋਂ ਵੀ ਦੱਸਿਆ ਸੀ ਕਿ ਬਪਤਿਸਮਾ ਇੱਕ ਸਾਗਰਮੈਂਟ ਹੈ ਅਤੇ ਸਾਗਰਮੈਂਟ ਅਧਰੂਨੀ ਫਜ਼ਲ ਦਾ ਬਾਹਰੀ ਨਿਸ਼ਾਨ ਹੈ। ਔਰ ਸਾਗਰਮੈਂਟ ਪ੍ਰਾਪਤ ਕਰਨ ਦੇ ਨਾਲ ਕੀ ਹੁੰਦਾ ਹੈ ਔਰ ਪ੍ਰਾਪਤ ਨਾ ਕਰਨ ਦੇ ਨਾਲ ਕੀ ਹੁੰਦਾ ਹੈ। ਪਾਕਮਾ ਕਲੀਸੀਆ ਦੇ ਵਿੱਚ ਜਦੋਂ ਅਸੀਂ ਸ਼ਾਮਿਲ ਹੁੰਦੇ ਹਾਂ
ਤੇ ਸਭ ਤੋਂ ਪਹਿਲਾਂ ਉਹਨਾਂ ਨੂੰ ਤਾਲੀਮ ਸਿਖਾਈ ਜਾਂਦੀ ਹੈ। ਕੈਥਲਿਕ ਰਸੂਲੀ ਕਲੀਸਿਆ ਦੀਆਂ ਰਵਾਇਤਾਂ ਦੇ ਮੁਤਾਬਿਕ, ਸਿੱਖਿਆ ਦੇ ਮੁਤਾਬਿਕ ਉਹਨਾਂ ਨੂੰ ਤਾਲੀਮ ਦਿੱਤੀ ਜਾਂਦੀ ਹੈ। ਪਵਿੱਤਰ ਬਾਈਬਲ ਦੇ ਬਾਰੇ ਗਿਆਨ ਦਿੱਤਾ ਜਾਂਦਾ ਹੈ। ਘੱਟ ਦੋ ਜਾਂ ਤਿੰਨ ਸਾਲ ਜਿਹਨੂੰ ਅਸੀਂ ਮਤਲਾਸ਼ੀ ਕਹਿੰਦੇ ਹਾਂ, ਜੋ ਸ਼ਾਮਿਲ ਹੋਣਾ ਹੈ ਕਲੀਸਿਆ ਦੇ ਵਿੱਚ, ਦੋ ਤਿੰਨ ਸਾਲ ਉਹਨੂੰ ਸਿੱਖਿਆ ਦਿੰਦੀ ਜਾਂਦੀ ਹੈ। ਲਗਾਤਾਰ ਗਿਰਜੇਕਾਰ ਆਉਣਾ, ਪ੍ਰਭੂ ਦੇ ਬਾਰੇ ਗਿਆਨ ਹਾਸਲ ਕਰਨਾ, ਬਾਅਦ ਵਿੱਚ ਅਗਰ ਉਹ ਤਿਆਰ ਹੈ ਤਾਂ ਉਸਨੂੰ ਬਪਤਿਸਮਾ ਦਿੱਤਾ ਜਾਂਦਾ ਹੈ। ਬਪਤਿਸਮਾ ਇੱਕ ਬਹੁਤ ਪਾਕ ਅਤੇ ਪਵਿੱਤਰ ਸਾਗਰਮੈਂਟ ਹੈ, ਜੋ ਜ਼ਬਰਦਸਤੀ ਨਹੀਂ, ਦਿਲ ਦੀ ਇੱਛਾ ਦੇ ਨਾਲ ਉਸ ਵਿਅਕਤੀ ਨੂੰ ਦਿੱਤਾ ਜਾਂਦਾ ਹੈ ਜੋ ਇਨਸਾਨ ਉਸਨੂੰ ਪ੍ਰਾਪਤ ਕਰਨ ਦੀ ਇੱਛਾ ਰੱਖਦਾ ਹੈ। ਔਰ ਅੱਜ ਪ੍ਰਭੂ ਯਿਸੂ ਮਸੀਹ ਇਸ ਸਾਗਰਮੈਂਟ ਨੂੰ ਆਪ ਖੁਦ ਗ੍ਰਹਿਣ ਕਰਦਾ ਹੈ। ਜੀਸਸ ਆਈਡੈਂਟੀਫਾਈਜ਼ ਹਿਮਸੈਲਫ ਵਿਦ ਦ ਸਿਨਰਸ, ਪਾਪੀਆਂ ਦੇ ਨਾਲ ਪ੍ਰਭੂ ਸ਼ਾਮਿਲ ਹੋ ਜਾਂਦਾ ਹੈ। ਪ੍ਰਭੂ ਜੀ ਨੇ ਕਿਹਾ, ਮੈਂ ਧਰਮੀਆਂ ਦੇ ਲਈ ਨਹੀਂ ਪਾਪੀਆਂ ਦੇ ਲਈ ਆਇਆ ਹਾਂ ਇਸ ਸੰਸਾਰ ਦੇ ਵਿੱਚ। ਯਿਸੂ ਨੇ ਕੋਈ ਗੁਨਾਹ ਨਹੀਂ ਕੀਤਾ, ਕੋਈ ਪਾਪ ਨਹੀਂ ਕੀਤਾ, ਲੇਕਿਨ ਫਿਰ ਵੀ ਉਹ ਪਾਪੀਆਂ ਦੇ ਨਾਲ ਲਾਈਨ ਦੇ ਵਿੱਚ ਲੱਗਦਾ ਹੈ। ਜਰਦਨ ਦਰਿਆ ਦੇ ਵਿੱਚ ਜਦੋਂ ਯੋਹਨਾ ਬਪਤਿਸਮਾ ਦੇ ਰਿਹਾ ਸੀ, ਪ੍ਰਭੂ ਯਿਸੂ ਮਸੀਹ ਉਹਨਾਂ ਦੇ ਨਾਲ, ਯਹੂਦੀ ਲੋਕਾਂ ਦੇ ਨਾਲ ਜਾਂਦਾ ਹੈ ਬਪਤਿਸਮਾ ਲੈਣ ਦੇ ਲਈ। ਭਾਵੇਂ ਕਿ ਯੋਹਨਾ ਨੇ ਕਹਿ ਦਿੱਤਾ ਸੀ, ਵੇਖੋ ਖੁਦਾ ਦਾ ਲੀਲਾ ਜੋ ਸੰਸਾਰ ਦੇ ਪਾਪ ਚੁੱਕ ਲੈ ਦੇ ਲਈ ਆ ਰਿਹਾ ਹੈ, ਮੈਂ ਉਹਦੇ ਤਸ਼ਮੇ ਖੋਲ੍ਹਣ ਦੇ ਯੋਗ ਵੀ ਨਹੀਂ ਹਾਂ, ਜੋੜੇ ਚਾੜਨ ਦੇ ਯੋਗ ਵੀ ਨਹੀਂ ਹਾਂ। ਕਿਉਂਕਿ ਬਹੁਤ ਸਾਰੇ ਯਹੂਦੀਆਂ ਲੋਕਾਂ ਨੇ ਮੰਨਿਆ ਸੀ ਕਿ ਸ਼ਾਇਦ ਇਹੀ ਹੈ ਜਿਸਦੀ ਲੋਕ ਇੰਤਜ਼ਾਰ ਕਰ ਰਹੇ ਸਨ, ਇਹੀ ਨਬੀ ਹੈ। ਪਰ ਯਹੂਨਾ ਨੇ ਕਿਹਾ, ਮੈਂ ਨਹੀਂ ਹਾਂ, ਮੇਰੇ ਤੋਂ ਬਾਅਦ ਆ ਰਿਹਾ ਹੈ। ਜਦੋਂ ਪ੍ਰਭੂ ਜੀ ਆਏ, ਕਿਸੇ ਨੇ ਪਛਾਣਿਆ ਨਹੀਂ ਸਵਾਏ ਉਸ ਖੁਦਾ ਦੇ ਪੁੱਤਰ ਜਾਂ ਖੁਦਾ ਦੇ ਭੇਜਣ ਵਾਲੇ ਸੰਦੇਸ਼ ਯਹੂਨਾ, ਜੋ ਪ੍ਰਭੂ ਦੇ ਲਈ ਰਾਹ ਸਿੱਧਾ ਕਰਦਾ ਹੈ। ਪ੍ਰਭੂ ਯਿਸੂ ਮਸੀਹ ਜਰਦਨ ਦਰਿਆ ਦੇ ਵਿੱਚ ਬਪਤਿਸਮਾ ਲੈਣ ਦੇ ਲਈ ਗਏ ਅਤੇ ਉਸ ਪਾਣੀ ਨੂੰ ਪਵਿੱਤਰ ਬਣਾ ਦਿੱਤਾ। ਭਾਵੇਂ ਕਿ ਯਹੂਨਾ ਨੇ ਕਿਹਾ ਸੀ, ਤੁਹਾਡੇ ਹੱਥੋਂ ਤਾਂ ਮੈਨੂੰ ਬਪਤਿਸਮਾ ਲੈਣ ਦੀ ਲੋੜ ਹੈ ਅਤੇ ਤੁਸੀਂ ਮੇਰੇ ਕੋਲ ਆਏ ਹੋ। ਇਹ ਯਹੂਨਾ ਦੇ ਵਚਨ ਸਨ, ਮੈਨੂੰ ਤੁਹਾਡੇ ਹੱਥੋਂ ਬਪਤਿਸਮਾ ਲੈਣ ਦੀ ਜ਼ਰੂਰਤ ਹੈ, ਮੈਂ ਤੁਹਾਨੂੰ ਬਪਤਿਸਮਾ ਨਹੀਂ ਦੇ ਸਕਦਾ। ਫਿਰ ਪ੍ਰਭੂ ਜੀ ਕਹਿੰਦਾ ਹੈ, ਹੁਣ ਇਸ ਤਰ੍ਹਾਂ ਹੋਣ ਦੇ, ਕਿਉਂਕਿ ਇਹੀ ਠੀਕ ਹੈ ਕਿ ਅਸੀਂ ਇਸੇ ਤਰ੍ਹਾਂ ਪਰਮੇਸ਼ਵਰ ਦੀ ਇੱਛਾ ਨੂੰ ਪੂਰਾ ਕਰੀਏ। ਖੁਦਾ ਦੀ ਮਰਜ਼ੀ ਨੂੰ ਪੂਰਾ ਕਰਨ ਦੇ ਲਈ ਪ੍ਰਭੂ ਯਿਸੂ ਮਸੀਹ ਸੰਸਾਰ ਦੇ ਵਿੱਚ ਆਏ ਹਨ। ਤੁਸੀਂ ਸਾਰੇ ਹੀ ਬਪਤਿਸਮਾ ਗ੍ਰਹਿਣ ਕੀਤੇ ਲੋਕ ਹੋ। ਸਾਨੂੰ ਨਹੀਂ ਪਤਾ ਜਦੋਂ ਅਸੀਂ ਬੱਚੇ ਸੀ ਬਪਤਿਸਮਾ ਸਾਡੇ ਮਾਂ ਬਾਪ ਦੇ ਦੁਆਰਾ ਹੋਇਆ, ਸਾਨੂੰ ਯਾਦ ਨਹੀਂ ਹੋਵੇਗਾ ਸ਼ਾਇਦ, ਪਰ ਵਿਸ਼ਵਾਸ ਰੱਖਦੇ ਹਾਂ ਕਿ ਅਸੀਂ ਪ੍ਰਭੂ ਨੇ ਸਾਨੂੰ ਉਸ ਪੁਰੋਹਿਤ ਦੇ ਰਾਹੀਂ ਜੋ ਬਪਤਿਸਮਾ ਦਿੱਤਾ ਹੈ ਔਰ ਅਸੀਂ ਕਲੀਸਿਆ ਦੇ ਮੈਂਬਰ ਬਣ ਚੁੱਕੇ ਹਾਂ, ਸਵਰਗ ਰਾਜ ਵਿੱਚ ਸਾਡਾ ਨਾਮ ਲਿਖਿਆ ਗਿਆ, ਉਸ ਰਜਿਸਟਰ ਉੱਤੇ ਨਾਂ ਲਿਖਿਆ ਗਿਆ ਹੈ। ਜਦੋਂ ਨਿਆਂ ਦਾ ਸਮਾਂ ਆਵੇਗਾ ਤਾਂ ਅਸੀਂ ਖੁਦਾ ਦੇ ਸੱਜੇ ਹੱਥ ਬੈਠਾਂਗੇ। ਪ੍ਰਭੂ ਯਿਸੂ ਮਸੀਹ ਸਾਡੇ ਲਈ ਵੱਡੀ ਉਦਾਹਰਣ ਪੇਸ਼ ਕਰਦੇ ਹਨ। ਪ੍ਰਭੂ ਨੇ ਕਿਹਾ, ਮੈਂ ਸੰਸਾਰ ਦੇ ਵਿੱਚ ਲੋਕਾਂ ਨੂੰ ਜੀਵਨ ਦੇਣ ਦੇ ਲਈ ਆਇਆ ਹਾਂ ਔਰ ਜੀਵਨ ਹਮੇਸ਼ਾ ਦਾ ਦੇਣ ਦੇ ਲਈ ਆਇਆ ਹਾਂ, ਮੈਂ ਪਾਪੀਆਂ ਨੂੰ ਬਚਾਉਣ ਦੇ ਲਈ ਆਇਆ ਹਾਂ ਔਰ ਅਸੀਂ ਪ੍ਰਭੂ ਦੇ ਧੀਆਂ ਪੁੱਤਰ ਹਾਂ, ਖੁਦਾ ਨੇ ਸਾਡੇ ਲਈ ਆਪਣਾ ਜੀਵਨ ਦੇ ਦਿੱਤਾ ਹੈ। ਮੇਰੇ ਕੋਲ ਆਓ, ਮੈਂ ਤੁਹਾਨੂੰ ਆਰਾਮ ਦੇਵਾਂਗਾ, ਮੇਰੇ ਤੋਂ ਸਿੱਖੋ, ਮੈਂ ਦਿਲ ਦਾ ਨਰਮ ਅਤੇ ਆਤਮਾ ਦਾ ਅਧੀਨ ਹਾਂ, ਮੰਗੋ ਤੁਹਾਨੂੰ ਦਿੱਤਾ ਜਾਵੇਗਾ, ਖੜਕਾਓ ਤੁਹਾਡੇ ਦਰਵਾਜ਼ਾ ਖੋਲ੍ਹਿਆ ਜਾਵੇਗਾ। ਅੱਜ ਬਹੁਤ ਸਾਰੇ ਲੋਕ ਪ੍ਰਭੂ ਯਿਸੂ ਮਸੀਹ ਨੂੰ ਆਪਣਾ ਮੁਕਤੀਦਾਤਾ ਮੰਨਣ ਦੇ ਲਈ ਤਿਆਰ ਹਨ ਅਤੇ ਸਾਰੇ ਪਾਸੇ ਆਵਾਜ਼ ਗੂੰਜ ਰਹੀ ਹੈ, ਹੂ ਜੀਸਸ ਕ੍ਰਾਈਸਟ, ਇਹ ਕੌਣ ਹੈ ਖੁਦਾ, ਇਹ ਯਿਸੂ ਕੌਣ ਹੈ। ਯਿਸੂ ਨੇ ਸਾਨੂੰ ਸਿਖਾ ਦਿੱਤਾ, ਜਿਵੇਂ ਮੈਂ ਤੁਹਾਨੂੰ ਪਿਆਰ ਕੀਤਾ ਹੈ ਤੁਸੀਂ ਵੀ ਇੱਕ ਦੂਜੇ ਨੂੰ ਪਿਆਰ ਕਰੋ। ਮੇਰੇ ਪਿਤਾ ਦੀ ਆਗਿਆ ਇਹ ਹੈ ਤੁਸੀਂ ਇੱਕ ਦੂਜੇ ਨੂੰ ਪਿਆਰ ਕਰੋ।
और प्रभु की सिख्या सब तो पहला खुदा नूं प्यार करना पूरे दिल पूरे प्राण पूरी शक्ति दे नाल उहदी आग्यावां नूं मनना है उहदे हुक्मां दे मुताबिक जीवन गुजारना है कले नाम दे साई नहीं बनना कि मैं क्रिश्चन हाँ पर क्रिश्चियनिटी की कोई गल उस नूं पता ही नहीं है। कई लोग कहिंदे मैं ईसाई हाँ पर ईसाई धर्म की सिखाउंदा है उहदे बारे पूरा ज्ञान रखना है। प्रभु क्यों इस संसार दे विच आए लोगों नूं बचाउण दे लई लोगों नूं जीवन देण दे लई और जीवन बहुत लादा देण दे लई। मेरा मैं सत मैं जीवन हाँ जेकर तुसी किसी गरीब दे नाल इस तरह करदे समझो तुसी मेरे नाल करदे। खुदा दी बाणी विच लिखा संत मत्ती दी जील उहदा 5 अध्याय दे विच वचन लिखिया कि जदों तुसी किसी गरीब दे नाल सही वर्ताव करदे हो तो तुसी मेरे नाल करदे हो उहदा नाम तुहानू मिलेगा। प्रभु यीशु मसीह दी सिख्या नूं हमेशा अपने जीवन विच लैणा है। साडा अपना बपतिस्मा आवर बपटिसम लोकां दे लई एक जो बहुत वड्डी उदाहरण है ईसाई इंसान किवें जीवन जी रहा है उहदे राहीं यीशु दा प्यार लोकां दे विच पहुँचदा है। मेरे राहीं यीशु दा प्यार लोकां दे विच पहुँचे मेरे राहीं जदों मैनूं प्रभु मिलिया है मैं दूसरिआं नूं प्रभु दे सकांगा। इस लई भैणे ते भराओ अपने जीवन दे विच हमेशा एक चंगा जो नमूना पेश करो कि मैं प्रभु नूं मनण वाला हाँ। असी सारे बपतिस्मा ग्रहण किते लोक हाँ बपतिस्मे दे द्वारा सानू नवा जीवन मिलता है। साडा पहला जीवन दे विच जो साडे गुनाह माफ हो जाते हैं सानू नवा जीवन मिलता है और बपतिस्मा दुख अते पुनरुत्थान की जो एक निशानी है। खुदा की बाणी विच लिखा है कि प्रभु ने सानू दस्या है कि रोमियों का पत्र असी पढ़ांगे उहदा 6 अध्याय उहदी 3 आयत विच संत पौलुस रसूल आखदे हन कि तुसी नहीं जानते हो कि असी जिहड़े बपतिस्मे दे राहीं मसीह दे नाल इक कीते गए हाँ असी मसीह दे राहीं मसीह दी मौत दे भागी भी बने हाँ। बपतिस्मे दे राहीं असी एक कीते गए हाँ और मसीह दी मौत दे भागी बने हाँ। प्रभु ने साडे लई दुख सहा है प्रभु ने कोई गुनाह नहीं किया यीशु ने कोई गुनाह नहीं किया कोई पाप नहीं किया लेकिन पापियां दे विच ओ शामिल किया गया। दुख मौत और प्रभु ने फिर मौत ते जित पा ली। किवें प्रभु ने जो 3 दिन कब्र विच रखा गया तो प्रभु जी जिंदा हो गए और प्रभु ने मौत ते जित पा ली है। अते फिर प्रभु ने कहा मैं जा रहा हाँ पिता दे कोल मैं जा रहा हाँ स्वर्ग दे विच जिथे मैं हाँ उते तुसी भी होवोगे क्योंकि तुसी मेरी आज्ञा दे मुताबिक जीवन गुजारिया है। बहुत सारे लोग अज यीशु नूं मन रहे हैं खुदा दे शुक्रगुजार करते हाँ खुदा दा धन्नवाद करते हाँ कि वह प्रभु नूं मनते हैं प्रभु की सिख्या के मुताबिक जीवन गुजारते हैं। बहुत बड़े जो राजनीतिक लीडर भी यीशु दे नाम नूं बहुत गवाही देंदे हैं अज यूट्यूब दे विच अज मीडिया दे राही साडे सामने बहुत सारिया खबर आउंदियां हन बहुत सारी गवाहियां आउंदियां हन कि उन्होंने यीशु नूं कबूल कर लिया अते उन्होंने जीवन दे विच परिवर्तन आ गया उन्होंने जीवन बदल गया उन्होंने जिंदगी दे विच पहला असफलता सी फिर सफलता मिल गई पहला बीमारियां सी बीमारियां छड के चलियां गई। बहुत सारे कम लोगों की जिंदगी दे विच हो रहे हैं सानू घबराउण डरन की कोई लोड़ नहीं है नाली तो खुदा दे बाणी विच लिखा है कि हर समय तैयार रहो अपने दिवे बाल दे रखो हर समय तैयार रहो। किस समय प्रभु ने आना है सानू कोई पता नहीं है लेकिन तैयार रहना है हमेशा हमेशा तैयार रहना है कि खुदा दा आना संभव है। प्रभु संसार दे विच आउणगे जदों आउणगे फिर अपने ईमानदार नूं देखणगे। खुदा साडी रक्षा करदा है उसने कहा मैं अपने स्वर्गदूतां नूं भेजांगा और तुहाडे राहां दी रक्षा करनगे। जिन्ने भी लोग यीशु दे द्वारा बपतिस्मा प्राप्त किए हाँ प्रभु दे नाम दे विच
ਜਿਸ ਤਰ੍ਹਾਂ ਪ੍ਰਭੂ ਨੇ ਆਪਣੇ ਚੇਲਿਆਂ ਕਿਹਾ, ਜਾਓ ਸੰਸਾਰੇ ਸੰਸਾਰ ਵਿੱਚ ਜਾ ਕੇ ਸੁਭ ਸਮਾਚਾਰ ਸੁਣਾਓ। ਜੇ ਕੋਈ ਵਿਸ਼ਵਾਸ ਕਰੇਗਾ ਉਹਨਾਂ ਨੂੰ ਬਾਪ ਬੇਟੇ ਅਤੇ ਰੂਹ ਪਾਕ ਦੇ ਨਾਂ 'ਤੇ ਬਪਤਿਸਮਾ ਦੇ ਦੇਣਾ ਹੈ। ਅੱਜ ਜਿੰਨੇ ਲੋਕ ਯਿਸੂ ਨੂੰ ਪ੍ਰਭੂ ਮੰਨਦੇ ਹਨ ਉਹਨਾਂ ਦੀ ਜ਼ਿੰਦਗੀ ਵਿੱਚ ਬੜਾ ਪਰਿਵਰਤਨ ਹੈ। ਯਿਸੂ ਨੂੰ ਪ੍ਰਭੂ ਮੰਨਣਾ, ਔਰ ਕੌਣ ਉਭਾਰਦਾ ਹੈ ਯਿਸੂ ਨੂੰ ਪ੍ਰਭੂ ਮੰਨਣਾ? ਖੁਦਾ ਦਾ ਆਤਮਾ, ਉਹ ਆਤਮਾ ਜੋ ਕਬੂਤਰ ਦੀ ਸ਼ਕਲ ਦੇ ਰਾਹੀਂ ਪ੍ਰਭੂ ਦੇ ਉੱਤੇ ਉਤਰਿਆ ਸੀ, ਉਹ ਖੁਦਾ ਦਾ ਆਤਮਾ ਸਾਨੂੰ ਉਭਾਰਦਾ ਹੈ, ਸਾਨੂੰ ਪ੍ਰੇਰਿਤ ਕਰਦਾ ਹੈ ਯਿਸੂ ਨੂੰ ਪ੍ਰਭੂ ਕਹਿਣਾ। ਜੇਕਰ ਅੱਜ ਤੁਸੀਂ ਯਿਸੂ ਨੂੰ ਪ੍ਰਭੂ ਕਹਿੰਦੇ, ਖੁਦਾ ਦਾ ਆਤਮਾ ਹੈ, ਸੰਤ ਬਲੂਸ ਰਸੂਲ ਆਖਦੇ ਹਨ ਪਹਿਲੇ ਕੁਰੰਥੀਆਂ 3 ਦੇ ਆਏ 16 ਆਇਤ ਵਿੱਚ, ਕਿ ਤੁਸੀਂ ਨਹੀਂ ਜਾਣਦੇ ਕਿ ਤੁਸੀਂ ਪਰਮੇਸ਼ੁਰ ਦਾ ਮੰਦਰ ਹੋ ਔਰ ਪਰਮੇਸ਼ੁਰ ਦਾ ਆਤਮਾ ਤੁਹਾਡੇ ਵਿੱਚ ਵਾਸ ਕਰਦਾ ਹੈ। ਖੁਦਾ ਦਾ ਆਤਮਾ ਤੁਹਾਡੇ ਵਿੱਚ ਵਾਸ ਕਰ ਰਿਹਾ ਹੈ। ਖੁਦਾ ਦੇ ਘਰ ਵਿੱਚ ਆਉਂਦੇ ਹੋ, ਖੁਦਾ ਦੀ ਬਾਣੀ ਨੂੰ ਸੁਣਦੇ ਹੋ, ਪ੍ਰਾਰਥਨਾ ਕਰਦੇ ਹੋ, ਪ੍ਰਭੂ ਦੇ ਪਾਕ ਬਦਨ ਨੂੰ ਗ੍ਰਹਿਣ ਕਰਦੇ ਹੋ, ਤਾਂ ਖੁਦਾ ਦਾ ਆਤਮਾ ਹੈ ਤੁਹਾਡੇ ਵਿੱਚ। ਇਸ ਲਈ ਖੁਦਾ ਦਾ ਸ਼ੁਕਰਗੁਜ਼ਾਰ ਕਰੋ। ਬਾ ਬੇਟਾ ਰੂਹ ਪਾਕ ਹਮੇਸ਼ਾ ਸਾਡੀ ਰੱਖਿਆ ਕਰਦਾ ਹੈ, ਸਾਡੀ ਮਦਦ ਕਰਦਾ ਹੈ। ਔਰ ਅੱਜ ਦਾ ਦੂਸਰਾ ਪਾਠ ਜੋ ਚੇਲਿਆਂ ਦੇ ਕਰਤੱਵ ਵਿੱਚ ਸੁਣਿਆ ਸੀ, ਤਾਂ ਉਹਦੇ ਵਿੱਚ ਦੱਸਿਆ ਹੈ ਸੰਤ ਪਤਰਸ ਕਹਿੰਦਾ, ਜੋ ਖੁਦਾ ਦਾ ਡਰ ਰੱਖਦਾ ਹੈ ਅਤੇ ਉਹ ਕਰਦਾ ਹੈ ਜੋ ਸਹੀ ਹੈ, ਉਹ ਖੁਦਾ ਦੀ ਕਿਰਪਾ ਪ੍ਰਾਪਤ ਕਰਨ ਦੇ ਯੋਗ ਬਣ ਜਾਂਦਾ ਹੈ। ਕਹਿੰਦਾ ਹੈ ਕਿ ਜੋ ਖੁਦਾ ਦਾ ਡਰ ਰੱਖਦਾ ਹੈ ਅਤੇ ਉਹ ਕਰਦਾ ਹੈ ਜੋ ਸਹੀ ਹੈ, ਤਾਂ ਖੁਦਾ ਦੀ ਕਿਰਪਾ ਪ੍ਰਾਪਤ ਕਰਨ ਦੇ ਯੋਗ ਬਣ ਜਾਂਦਾ ਹੈ। ਜੋ ਇਨਸਾਨ ਖੁਦਾ ਦਾ ਡਰ ਰੱਖਦਾ ਹੈ ਆਪਣੇ ਜੀਵਨ ਵਿੱਚ ਕਿ ਨਹੀਂ, ਜੇਕਰ ਮੈਂ ਬੁਰਾਈ ਕਰਾਂਗਾ, ਕਿਸੇ ਨੂੰ ਬੁਰਾ ਕਹਾਂਗਾ, ਕਿਸੇ ਦੇ ਬਾਰੇ ਬੁਰਾ ਸੋਚਾਂਗਾ, ਤਾਂ ਖੁਦਾ ਮੈਨੂੰ ਕਿਰਪਾ ਨਹੀਂ ਦੇਵੇਗਾ, ਬਰਕਤ ਨਹੀਂ ਦੇਵੇਗਾ। ਖੁਦਾ ਦਾ ਡਰ ਰੱਖਣਾ, ਖੁਦਾ ਦੀ ਬਾਣੀ ਵਿੱਚ ਲਿਖਿਆ, ਦ ਫੀਅਰ ਆਫ ਦ ਲਾਰਡ ਇਜ਼ ਦ ਬਿਗਨਿੰਗ ਆਫ ਵਿਜ਼ਡਮ। ਕਹਿਣ ਦਾ ਮਤਲਬ, ਜੇਕਰ ਖੁਦਾ ਸਾਡੇ ਮਨ ਵਿੱਚ ਪ੍ਰਭੂ ਦੇ ਪ੍ਰਤੀ ਡਰ ਹੈ, ਤਾਂ ਸਮਝੋ ਤੁਸੀਂ ਗਿਆਨ ਦੇ ਵਿੱਚ ਅੱਗੇ ਵਧ ਰਹੇ ਹੋ। ਕਈ ਲੋਕ ਖੁਦਾ ਦਾ ਡਰ ਨਹੀਂ ਰੱਖਦੇ, ਆਪਣੀ ਮਨਮਰਜ਼ੀ ਕਰ ਰਹੇ ਹਨ, ਇਸ ਲਈ ਉਹਨਾਂ ਘਰਾਂ ਦੇ ਵਿੱਚ ਮੁਸ਼ਕਲਾਂ ਹਨ, ਬਿਮਾਰੀਆਂ ਹਨ, ਪਰੇਸ਼ਾਨੀਆਂ ਹਨ, ਉਹਨਾਂ ਦੀ ਨਿੱਜੀ ਜ਼ਿੰਦਗੀ ਦੇ ਵਿੱਚ ਵੀ ਕੋਈ ਸ਼ਾਂਤੀ ਨਹੀਂ ਹੈ, ਬਰਕਤ ਨਹੀਂ ਹੈ। ਬੇਸ਼ੱਕ ਉਹ ਦੇਖਣ ਦੇ ਵਿੱਚ ਬੜੇ ਹਰੇ ਭਰੇ ਦਿਖਦੇ ਹਨ, ਪਰ ਅੰਦਰੋਂ ਉਹ ਖੋਖਲੇ ਬਣ ਚੁੱਕੇ ਹਨ। ਸਾਡਾ ਅੰਦਰੂਨੀ ਜੀਵਨ ਕਿਸ ਤਰ੍ਹਾਂ ਦਾ ਹੈ, ਸਾਡਾ ਬਾਹਰੀ ਜੀਵਨ ਕਿਵੇਂ ਦਾ ਹੈ? ਜੋ ਅੰਦਰ ਹੈ ਉਹ ਬਾਹਰ ਨਜ਼ਰ ਆਉਂਦਾ ਹੈ, ਜੋ ਅੰਦਰ ਹੈ ਉਹ ਬਾਹਰ ਨਜ਼ਰ ਆਉਂਦਾ ਹੈ। ਸਾਡਾ ਉੱਠਣਾ ਬੈਠਣਾ, ਸਾਡਾ ਬੋਲ ਕਰਨ ਦਾ ਅੰਦਾਜ਼, ਸਾਡਾ ਕਿਸੇ ਨਾਲ ਗੱਲਬਾਤ ਕਰਨ ਦਾ ਤਰੀਕਾ, ਆਪਣੇ ਪਰਿਵਾਰ ਨੂੰ ਚਲਾਉਣ ਦਾ ਤਰੀਕਾ, ਇਹ ਸਾਰੀ ਖੁਦਾ ਦੀ ਇੱਕ ਕਿਰਪਾ ਹੈ ਜੋ ਸਾਨੂੰ ਮਿਲਦੀ ਹੈ, ਔਰ ਖੁਦਾ ਦੀ ਬਾਣੀ ਸਾਨੂੰ ਸਿਖਾਉਂਦੀ ਹੈ। ਪ੍ਰਭੂ 'ਤੇ ਭਰੋਸਾ ਰੱਖਣਾ, ਹੌਸਲਾ ਰੱਖੋ, ਡਰੋ ਨਹੀਂ, ਮੈਂ ਤੁਹਾਡੇ ਨਾਲ ਹੈ, ਇਹ ਪ੍ਰਭੂ ਦੇ ਬੋਲ ਹਨ, ਇਹ ਪ੍ਰਭੂ ਦੇ ਵਚਨ ਹਨ। ਮੈਂ ਹਮੇਸ਼ਾ ਕਹਿੰਦਾ, ਜੇਕਰ ਯਿਸੂ ਨੂੰ ਪ੍ਰਭੂ ਮੰਨ ਲਿਆ ਹੈ, ਭਾਵੇਂ ਜੋ ਮਰਜ਼ੀ ਵੀ ਹੋ ਜਾਵੇ, ਯਿਸੂ ਨੂੰ ਛੱਡਣਾ ਨਹੀਂ। ਇੱਕ ਨੌਜਵਾਨ ਯਿਸੂ ਦੇ ਕੋਲ ਆਇਆ, ਮੈਨੂੰ ਵੀ ਪ੍ਰਭੂ ਜੀ ਆਪਣਾ ਜੋ ਚੇਲਾ ਬਣਾਓ, ਮੈਂ ਵੀ ਸਵਰਗ ਰਾਜ ਪ੍ਰਾਪਤ ਕਰਨਾ ਹੈ। ਤਾਂ ਪ੍ਰਭੂ ਜੀ ਕਹਿੰਦਾ, ਆਪਣਾ ਸਭ ਕੁਝ ਵੇਚ ਦੇ, ਫਿਰ ਤੂੰ ਮੇਰੇ ਪਿੱਛੇ ਆ। ਪਰ ਉਹ ਨੌਜਵਾਨ ਨਹੀਂ ਆਇਆ, ਕਿਉਂਕਿ ਉਹ ਧਨੀ ਆਦਮੀ ਸੀ। ਫਿਰ ਪ੍ਰਭੂ ਜੀ ਕਹਿੰਦਾ ਹੈ ਕਿ ਇੱਕ ਧਨੀ ਆਦਮੀ ਦੇ ਲਈ ਸਵਰਗ ਰਾਜ ਵਿੱਚ ਜਾਣਾ ਬੜਾ ਔਖਾ ਹੈ, ਜਿਵੇਂ ਕਿ ਇੱਕ ਊਠ ਦਾ ਸੂਈ ਦੇ ਨੱਕੇ ਵਿੱਚੋਂ ਦੀ ਜਾਣਾ ਔਖਾ ਹੈ। ਇਸ ਲਈ ਭੈਣੇ ਤੇ ਭਰਾਓ, ਪ੍ਰਭੂ ਦੇ ਲਈ ਛੱਡਣਾ ਸਭ ਕੁਛ, ਇਕੱਲਾ ਸੰਸਾਰਿਕ ਜੀਵਨ ਨੂੰ ਨਹੀਂ, ਆਪਣੀ ਆਤਮਾ ਨੂੰ, ਆਪਣੇ ਸਰੀਰ ਨੂੰ ਪ੍ਰਭੂ ਦੇ ਲਈ ਸਮਰਪਿਤ ਕਰਨਾ ਔਖਾ ਹੈ। ਦੂਸਰਿਆਂ ਦੇ ਲਈ ਤੋਹਮਤ ਲਾਉਣਾ, ਦੂਸਰਿਆਂ ਲਈ ਉਂਗਲੀ ਉਠਾਉਣਾ ਬੜਾ ਸੌਖਾ ਹੈ, ਪ੍ਰਭੂ ਦੇ ਲਈ, ਪ੍ਰਭੂ ਦੀ ਸਿੱਖਿਆ ਸੁਣਨ ਦੇ ਵਿੱਚ ਬੜੀ ਸੌਖੀ ਲੱਗਦੀ ਹੈ, ਪਰ ਜਦੋਂ ਮੰਨੀਏ ਉਦੋਂ ਔਖਾ ਹੈ। ਪ੍ਰਭੂ ਨੇ ਜੋ ਵਚਨ ਕਹੇ ਹਨ ਇਹ ਸੱਤ ਹਨ। ਪ੍ਰਭੂ ਜੀ ਕਹਿੰਦਾ ਹੈ, ਬੇਸ਼ੱਕ ਆਕਾਸ਼ ਅਤੇ ਧਰਤੀ ਟਲ ਜਾਣਗੇ, ਪਰ ਮੇਰੇ ਕਹੇ ਹੋਏ ਵਚਨ ਕਦੀ ਨਹੀਂ ਟਲਣਗੇ। ਜੋ ਮੈਂ ਕਹਿ ਦਿੱਤਾ ਹੈ ਇਹ ਸੱਤ ਹੈ। ਅਗਰ ਇਨਸਾਨ ਪ੍ਰਭੂ ਨੂੰ ਛੱਡ ਜਾਂਦਾ ਹੈ, ਇਹਦਾ ਮਤਲਬ ਕਿ ਜੋ ਪ੍ਰਭੂ ਨੇ ਕਿਹਾ ਹੈ ਉਹ ਸਹੀ ਹੈ। ਜੋ ਇਨਸਾਨ ਮੇਰੇ ਪਿੱਛੇ ਆਉਂਦਾ ਹੈ, ਉਸਨੂੰ ਸਵੇ ਤਿਆਗ ਕਰਨਾ ਪਵੇਗਾ, ਆਪਣਾ ਆਪ ਛੱਡਣਾ ਪਵੇਗਾ। ਜੇ ਤੁਸੀਂ ਚਾਹੁੰਦੇ ਆਪਣੇ ਜੀਵਨ ਦੇ ਵਿੱਚ ਬਰਕਤਾਂ, ਖੁਦਾ ਦੀਆਂ ਫਜ਼ਲ,
ਤੁਹਾਡੇ ਘਰ ਵਿੱਚ ਸ਼ਾਂਤੀ ਬਰਕਤ ਤਾਂ ਯਿਸੂ ਦੇ ਨਾਲ ਜੁੜੇ ਰਹੋ, ਪ੍ਰਭੂ ਦੇ ਵਚਨ ਦੇ ਉੱਤੇ ਵਿਸ਼ਵਾਸ ਕਰੋ, ਦੁਆ ਕਰਿਆ ਕਰੋ ਆਪਣੇ ਘਰ ਵਿੱਚ ਪ੍ਰਭੂ ਦੇ ਰਾਹਾਂ ਉੱਤੇ ਚੱਲਣਾ ਹੈ। ਖੁਦਾ ਸਾਨੂੰ ਬਰਕਤ ਦੇਵੇਗਾ ਜਦੋਂ ਅਸੀਂ ਖੁਦਾ ਦੇ ਰਾਹਾਂ ਉੱਤੇ ਚੱਲਦੇ ਹਾਂ ਅਤੇ ਪ੍ਰਭੂ ਨੇ ਸਾਨੂੰ ਆਪਣੇ ਧੀਆਂ ਪੁੱਤਰ ਬਣਾਇਆ ਹੈ। ਇਸ ਲਈ ਆਓ ਖੁਦਾ ਦਾ ਸ਼ੁਕਰਗੁਜ਼ਾਰ ਕਰੀਏ ਕਿ ਪ੍ਰਭੂ ਮੇਰੇ ਲਈ ਕੌਣ ਹੈ, ਪ੍ਰਭੂ ਮੇਰੇ ਲਈ ਖੁਦਾ ਹੈ। ਇਸ ਖੁਦਾ ਦੇ ਦੁਆਰਾ ਹੀ ਮੈਨੂੰ ਨਿਜ਼ਾਤ ਮਿਲਣੀ ਹੈ, ਜ਼ਿੰਦਗੀ ਮਿਲਣੀ ਹੈ, ਕਿਉਂਕਿ ਪ੍ਰਭੂ ਦਾ ਨਾਮ ਆਕਾਸ਼ ਦੇ ਵਿੱਚ ਵੀ ਹੈ ਔਰ ਧਰਤੀ ਉੱਤੇ ਵੀ ਹੈ, ਪਤਾਲ ਦੇ ਵਿੱਚ ਵੀ ਹੈ ਪ੍ਰਭੂ ਦਾ ਨਾਮ, ਸਾਰੇ ਜਹਾਨ ਵਿੱਚ ਹੈ ਪ੍ਰਭੂ ਦਾ ਨਾਮ, ਹਰ ਗੋਡਾ ਹਰ ਸਿਰ ਪ੍ਰਭੂ ਦੇ ਨਾਮ ਦੇ ਵਿੱਚ ਚੁਕਾਇਆ ਜਾਂਦਾ ਹੈ। ਰਾਜਾ ਹੋ ਕੇ ਉਸਨੇ ਆਪਣੇ ਆਪ ਨੂੰ ਸੇਵਕ ਬਣਾ ਲਿਆ, ਪ੍ਰਭੂ ਨੇ ਹਰ ਪਰਿਸਥਿਤੀ ਦਾ ਸਾਹਮਣਾ ਕੀਤਾ ਔਰ ਸਾਨੂੰ ਵੀ ਸਿਖਾ ਦਿੱਤਾ ਹੈ। ਆਓ ਅਸੀਂ ਖੁਦਾ ਦਾ ਸ਼ੁਕਰਗੁਜ਼ਾਰ ਕਰੀਏ ਜਦੋਂ ਅਸੀਂ ਅੱਜ ਇਹ ਬਪਤਿਸਮੇ ਦਾ ਤਿਉਹਾਰ ਮਨਾਉਂਦੇ ਹਾਂ। ਸਾਡਾ ਬਪਤਿਸਮਾ ਸਾਨੂੰ ਯਾਦ ਆਉਂਦਾ ਹੈ, ਸਾਡੇ ਮਾਂ ਬਾਪ ਦੇ ਲਈ ਦੁਆ ਕਰੀਏ ਜਿਨ੍ਹਾਂ ਦੇ ਦੁਆਰਾ ਸਾਨੂੰ ਬਪਤਿਸਮਾ ਮਿਲਿਆ ਹੈ। ਮਾਂ ਬਾਪ ਦਾ ਧੰਨਵਾਦ ਕਰੀਏ ਜਿਨ੍ਹਾਂ ਨੇ ਸਾਨੂੰ ਪ੍ਰਭੂ ਦੇ ਬਾਰੇ ਸਿਖਾ ਦਿੱਤਾ ਹੈ, ਸਹੀ ਕਲੀਸਿਆ ਦੇ ਬਾਰੇ ਸਾਨੂੰ ਉਹਦੇ ਵਿੱਚ ਦਾਖਲ ਕਰਾ ਦਿੱਤਾ, ਸਾਡਾ ਦਾਖਲਾ ਹੋ ਗਿਆ ਹੈ ਪਾਕ ਕੈਥੋਲਿਕ ਰਸੂਲੀ ਕਲੀਸਿਆ, ਜੋ ਪ੍ਰਭੂ ਨੇ ਸੰਤ ਪਤਰਸ ਨੂੰ ਕਲੀਸਿਆ ਦਾ ਸਰਦਾਰ ਨਿਯੁਕਤ ਕੀਤਾ ਹੈ। ਪ੍ਰਭੂ ਨੇ ਸਾਨੂੰ ਆਪਣਾ ਜੀਵਨ ਦਿੱਤਾ ਹੈ, ਇਸ ਜੀਵਨ ਦੇ ਵਿੱਚ ਹਮੇਸ਼ਾ ਖੁਦਾ ਦਾ ਸ਼ੁਕਰਗੁਜ਼ਾਰ ਕਰੀਏ। ਖੁਦਾ ਤੁਹਾਨੂੰ ਬਰਕਤ ਅਤੇ ਆਸ਼ਿਸ਼ ਦੇਵੇ, ਬਾਪ ਅਤੇ ਬੇਟਾ ਅਤੇ ਰੂਹ ਪਾਕ ਦੇ ਨਾਂ ਉੱਤੇ ਆਮੀਨ। ਈਮਾਨ ਦਾ ਪ੍ਰਗਟਾਵਾ ਪੇਸ਼ ਕਰਦੇ ਹੋਏ ਆਖੀਏ ਰਸੂਲਾਂ ਦਾ ਕਲਮਾ। ਮੈਂ ਖੁਦਾ ਉੱਤੇ ਮਾਨ ਰੱਖਦੀ ਹਾਂ ਜਿਹੜਾ ਬਾਪ ਪੂਰੀ ਕੁਦਰਤ ਵਾਲਾ ਅਸਮਾਨ ਤੇ ਜ਼ਮੀਨ ਦਾ ਪੈਦਾ ਕਰਨ ਵਾਲਾ ਹੈ। ਮੈਂ ਯਿਸੂ ਮਸੀਹ ਉੱਤੇ ਮਾਨ ਰੱਖਦੀ ਹਾਂ ਜਿਹੜਾ ਸਖਲੋਤਾ ਬੇਟਾ ਦੇ ਸਾਡਾ ਖੁਦਾਵੰਦ ਹੈ, ਰੂਹ ਪਾਕ ਦੀ ਕੁਦਰਤ ਨਾਲ ਕੁਆਰੀ ਮਰੀਮ ਦੇ ਘਰ ਵਿੱਚ ਪਿਆ, ਉਸ ਤੋਂ ਜੰਮਿਆ, ਉਸਨੇ ਪੈਂਤੀਸ ਪਿਲਾਤੁਸ ਦੇ ਦੁੱਖਾਂ ਸਲੀਬ ਉੱਤੇ ਚੜਿਆ ਗਿਆ, ਮਰ ਗਿਆ ਤੇ ਦੱਬਿਆ ਗਿਆ, ਬਰਜਕ ਵਿੱਚ ਜਾ ਉਤਰਿਆ, ਤੀਸਰੇ ਦਿਹਾੜੇ ਮੁਰਦਿਆਂ ਵਿੱਚੋਂ ਜੀ ਉੱਠਿਆ, ਅਸਮਾਨ ਤੇ ਚੜ ਗਿਆ, ਖੁਦਾ ਬਾਪ ਪੂਰੀ ਕੁਦਰਤ ਵਾਲੇ ਦੇ ਸਜਾ ਬੈਠਾ, ਜਿੱਥੋਂ ਜਿਉਂਦਿਆਂ ਤੇ ਮੁਰਦਿਆਂ ਦਾ ਇਨਸਾਫ਼ ਕਰਨ ਲਈ ਫਿਰ ਆਵੇਗਾ। ਮੈਂ ਇਮਾਰਤਾਂ ਹਰ ਪਾਕ ਉੱਤੇ ਇੱਕ ਪਾਕ ਕੈਥੋਲਿਕ ਕਲੀਸਿਆ, ਪਾਕ ਲੋਕਾਂ ਦੀ ਸ਼ਰਾਕਤ, ਗੁਨਾਹਾਂ ਦੀ ਮਾਫ਼ੀ, ਜਿਸਮ ਦਾ ਜੀ ਉੱਠਣਾ ਹਮੇਸ਼ਾ ਦੀ ਜ਼ਿੰਦਗੀ ਉੱਤੇ ਆਮੀਨ। ਪਿਆਰੇ ਪ੍ਰੋਤ ਭੈਣੋ, ਪਿਆਰੇ ਖੁਦਾ ਬਾਪ ਨੇ ਆਪਣੀ ਮਿਹਰ ਨਾਲ ਸਾਨੂੰ ਇੱਥੇ ਇਕੱਠਿਆਂ ਕੀਤਾ ਹੈ ਕਿ ਅਸੀਂ ਉਸਦੇ ਇਕਲੌਤੇ ਦਰਸ਼ਨ ਕਰੀਏ, ਉਸਦੀ ਮਹਾਨ ਕੁਰਬਾਨੀ ਵਿੱਚ ਹਿੱਸਾ ਲਈਏ, ਉਸਦੇ ਰਾਹਾਂ ਉੱਤੇ ਚੱਲਣ ਲਈ ਅਸੀਂ ਦੁਆ ਮੰਗੀਏ, ਅਸੀਂ ਆਪਣੀਆਂ ਬਾਕੀ ਜ਼ਰੂਰਤਾਂ ਦੇ ਲਈ ਵੀ ਦੁਆ ਮੰਗੀਏ ਅਤੇ ਆਖੀਏ ਐ ਪ੍ਰਭੂ ਸਾਡੀ ਦੁਆ ਸੁਣ, ਐ ਪ੍ਰਭੂ ਸਾਡੀ ਦੁਆ ਸੁਣ। ਅਸੀਂ ਪ੍ਰਭੂ ਯਿਸੂ ਮਸੀਹ ਦੇ ਪੈਰਾਂ ਕਾਰਾਂ ਲਈ ਪ੍ਰਾਰਥਨਾ ਕਰੀਏ ਕਿ ਉਹ ਆਪਣੇ ਜੀਵਨ ਦੀ ਮਿਆਰ ਨੂੰ ਇਸ ਧਰਤੀ 'ਤੇ ਅਰਜ਼ਤ ਕੀਤੇ ਧਨ ਦੌਲਤ ਜਾਂ ਜੋ ਵੀ ਮਲਕੀਅਤ ਉਹਨਾਂ ਇਕੱਠੀ ਕੀਤੀ ਹੈ ਉਸਦੇ ਨਾਲ ਪਰਖਣ। ਅਨੁਵਚਨ ਹੈ ਪ੍ਰਭੂ ਸਾਡੀ ਦੁਆ ਸੁਣ। ਅਸੀਂ ਉਹਨਾਂ ਦੀ ਦੁਆ ਮੰਗੀਏ ਜਿਹੜੇ ਖਾਸ ਜ਼ਰੂਰਤਮੰਦ, ਇਕੱਲੇ, ਸੋਗ ਸੰਤਾਪ ਵਿੱਚ ਫਸੇ, ਗਰੀਬ, ਭੁੱਖੇ, ਦਲਿਤ ਅਤੇ ਬੇਸਹਾਰਾ ਹਨ, ਕਿ ਰੂਹ ਪਾਕ ਉਹਨਾਂ ਨੂੰ ਤਸੱਲੀ ਤੇ ਦਿਲਾਸਾ ਦੇਵੇ। ਅਨੁਵਚਨ ਹੈ ਪ੍ਰਭੂ ਸਾਡੀ ਦੁਆ ਸੁਣ। ਅਸੀਂ ਸੰਗਤ ਲਈ ਦੁਆ ਕਰੀਏ ਭਈ ਅਸੀਂ ਇਹ ਮਹਿਸੂਸ ਕਰ ਸਕੀਏ ਕਿ ਜ਼ਿੰਦਗੀ ਦੀਆਂ ਬਹਿਮੁੱਲੀਆਂ ਚੀਜ਼ਾਂ ਦਰਸਿਆਲ ਉਹ ਹਨ ਜਿਨ੍ਹਾਂ ਨੂੰ ਧਨ ਨਾਲ ਖਰੀਦਿਆ ਨਹੀਂ ਜਾ ਸਕਦਾ, ਜਿਵੇਂ ਚੰਗੀ ਸਿਹਤ, ਮਿੱਤਰਤਾ, ਮਨ ਦੀ ਸ਼ਾਂਤੀ ਅਤੇ ਦਿਲ ਦੀ ਨੇਕੀ। ਅਤੇ ਪ੍ਰਭੂ ਸਾਨੂੰ ਇਹ ਸਭ ਨਿਯਮਤਾ ਪ੍ਰਦਾਨ ਕਰੇ। ਅਨੁਵਚਨ ਹੈ ਪ੍ਰਭੂ ਸਾਡੀ ਦੁਆ ਸੁਣ। ਹੁਣ ਅਸੀਂ ਆਪਣੀਆਂ ਖਾਸ ਅਰਜ਼ਾਂ ਅਤੇ ਬੇਨਤੀਆਂ ਪ੍ਰਭੂ ਦੇ ਹਜ਼ੂਰ ਪੇਸ਼ ਕਰੀਏ। ਦੁਆ ਕਰੀਏ ਆਪਣੇ ਮਾਂ ਬਾਪ ਦੇ ਲਈ ਜਿਨ੍ਹਾਂ ਦੇ ਦੁਆਰਾ ਸਾਨੂੰ ਪ੍ਰਭੂ ਦੇ ਵਿੱਚ ਲਿਆਂਦਿਆ ਗਿਆ, ਸਾਡਾ ਬਪਤਿਸਮਾ ਹੋਇਆ, ਅਸੀਂ ਮਸੀਹ ਤਲੀਮ ਹਾਸਲ ਕੀਤੀ ਅਤੇ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ। ਉਹਨਾਂ ਦੇ ਲਈ ਦੁਆ ਕਰੀਏ ਅਤੇ ਖੁਦਾ ਬਾਪ ਜੋ ਸਾਡੇ ਤੋਂ ਪਹਿਲਾਂ ਸਾਡੇ ਬਜ਼ੁਰਗ
ਭਾਵੇਂ ਸਾਡੇ ਮਾਂ ਬਾਪ, ਭੈਣ ਭਰਾ, ਰਿਸ਼ਤੇਦਾਰ ਹੋਣਗੇ, ਪ੍ਰਭੂ ਨੂੰ ਪਿਆਰੇ ਹੋ ਗਏ ਹਨ। ਖੁਦਾ ਉਹਨਾਂ ਨੂੰ ਸਿੱਧੀ ਵੀ ਖੁਸ਼ੀ ਦਾ ਨਾਮ ਬਖਸ਼ੇ ਜੋ ਮਸੀਹ ਦੇ ਵਿੱਚ ਹੋ ਕੇ ਮਰਦੇ ਹਨ, ਹਮੇਸ਼ਾ ਦੇ ਲਈ ਪ੍ਰਭੂ ਦੇ ਨਾਲ ਰਹਿੰਦੇ ਹਨ। ਖੁਦਾ ਬਾਪ ਉਹਨਾਂ ਨੂੰ ਸਿੱਧੀ ਵੀ ਖੁਸ਼ੀ ਜੋ ਪ੍ਰਭੂ ਨੇ ਸਾਨੂੰ ਦੱਸਿਆ ਕਿ ਮੈਂ ਹੀ ਪੁਨਰ ਥਾਨ ਹਾਂ, ਮੈਂ ਹੀ ਜੀਵਨ ਹਾਂ, ਬੇਸ਼ੱਕ ਕੋਈ ਮਰ ਵੀ ਜਾਵੇ ਹਮੇਸ਼ਾ ਦਾ ਜੀਵਨ ਪ੍ਰਾਪਤ ਕਰੇਗਾ। ਖੁਦਾ ਉਹਨਾਂ ਨੂੰ ਬਰਕਤ ਦੇਵੇ। ਦੁਆ ਕਰੀਏ ਆਪਣੇ ਬੱਚਿਆਂ ਦੇ ਲਈ ਕਿ ਖੁਦਾ ਬਾਪ ਇਹਨਾਂ ਨੂੰ ਵੀ, ਜਿਨ੍ਹਾਂ ਦਾ ਅਸੀਂ ਬਪਤਿਸਮਾ ਪਾਕ ਕੈਥੋਲਿਕ ਰਸੂਲੀ ਕਲੀਸਿਆ ਦੇ ਵਿੱਚ ਕਰਵਾਇਆ ਹੈ, ਕਿ ਆਪਣੇ ਇਮਾਨ ਦੇ ਵਿੱਚ ਪੱਕੇ ਰਹਿਣ, ਭਾਵੇਂ ਜੀਵਨ ਦੇ ਵਿੱਚ ਕਿੰਨੀਆਂ ਵੀ ਮੁਸ਼ਕਲਾਂ ਕਿਉਂ ਨਾ ਆਉਣ, ਯਿਸੂ ਨੂੰ ਛੱਡ ਕੇ ਨਾ ਜਾਣ, ਸਾਡੀ ਇਹੀ ਪ੍ਰਾਰਥਨਾ ਹੈ। ਦੁਆ ਕਰੀਏ ਉਹਨਾਂ ਪਰਿਵਾਰਾਂ ਦੇ ਲਈ ਜਿਨ੍ਹਾਂ ਪਰਿਵਾਰਾਂ ਦੇ ਵਿੱਚ ਲੜਾਈ ਝਗੜੇ ਹਨ, ਬਿਮਾਰੀਆਂ ਹਨ, ਦੁੱਖ ਹਨ, ਪਰੇਸ਼ਾਨੀਆਂ ਹਨ, ਕਿ ਪ੍ਰਭੂ ਜੀ ਹਰ ਤਰ੍ਹਾਂ ਦੀ ਅਮਨ, ਸ਼ਾਂਤੀ, ਪਿਆਰ ਉਹਨਾਂ ਪਰਿਵਾਰਾਂ ਵਿੱਚ ਬਣਿਆ ਰਹੇ। ਦੁਆ ਕਰੀਏ ਕਿ ਲੋਕ ਸਹੀ ਧਰਮ ਨੂੰ ਪਛਾਣਨ, ਯਾਨੀ ਕਿ ਪ੍ਰਭੂ ਨੂੰ ਆਪਣਾ ਖੁਦਾ ਮੰਨਣ। ਲੋਕਾਂ ਦੇ ਮਨਾਂ ਦੇ ਵਿੱਚ ਜੋ ਗਲਤੀ ਫਹਿਮੀ ਹੈ, ਪ੍ਰਭੂ ਉਹਨਾਂ ਦੀਆਂ ਗਲਤ ਫਹਿਮੀਆਂ ਨੂੰ ਦੂਰ ਕਰੇ। ਸਾਨੂੰ ਇਹ ਵੀ ਗੱਲ ਯਾਦ ਰੱਖਣੀ ਚਾਹੀਦੀ ਹੈ ਕਿ ਸ਼ੈਤਾਨ ਇਰਦ ਗਿਰਦ ਘੁੰਮਦਾ ਹੈ। ਅਸੀਂ ਮਜ਼ਬੂਤ ਰਹੀਏ ਆਪਣੇ ਇਮਾਨ ਦੇ ਵਿੱਚ, ਸ਼ੈਤਾਨ ਦੀਆਂ ਚਾਲਾਂ ਦੇ ਵਿੱਚ ਨਾ ਫਸੀਏ, ਹਮੇਸ਼ਾ ਆਪਣਾ ਧਿਆਨ ਪ੍ਰਭੂ ਦੇ ਵੱਲ ਲਗਾਈ ਰੱਖੀਏ ਅਤੇ ਆਪਣੇ ਬੱਚਿਆਂ ਨੂੰ ਹਮੇਸ਼ਾ ਸਹੀ ਰਾਹ ਉੱਤੇ ਚੱਲਣ ਦੇ ਲਈ, ਜਿਸ ਤਰ੍ਹਾਂ ਵਿਵਸਥਾ ਸਾਰ ਦੇ ਗ੍ਰੰਥ ਵਿੱਚ ਲਿਖਿਆ ਹੈ ਕਿ ਬੱਚਿਆਂ ਨੂੰ ਹਰ ਸਮੇਂ ਪ੍ਰਭੂ ਦੇ ਬਾਰੇ ਸਿਖਾਉਣਾ ਹੈ, ਭਾਵੇਂ ਰਾਤ ਦਾ ਸਮਾਂ ਹੋਵੇ, ਦਿਨ ਦਾ ਸਮਾਂ ਹੋਵੇ, ਉੱਠਦੇ ਬੈਠਦੇ ਬੱਚਿਆਂ ਨੂੰ ਪ੍ਰਭੂ ਦੇ ਬਾਰੇ ਦੱਸਣਾ ਹੈ ਕਿ ਸਾਡਾ ਖੁਦਾ ਇੱਕ ਹੈ, ਅਸੀਂ ਇੱਕੋ ਖੁਦਾ ਦੀ ਆਰਾਧਨਾ ਕਰਨੀ ਹੈ। ਤਾਂ ਅਸੀਂ ਖੁਦਾ ਦਾ ਸ਼ੁਕਰਗੁਜ਼ਾਰ ਕਰੀਏ ਅੱਜ ਦੇ ਦਿਨ ਦੇ ਲਈ ਕਿ ਜਦੋਂ ਅਸੀਂ ਪ੍ਰਭੂ ਦਾ ਬਪਤਿਸਮੇ ਦਾ ਤਿਉਹਾਰ ਮਨਾਉਂਦੇ ਹਾਂ, ਪ੍ਰਭੂ ਨੇ ਆਪ ਖੁਦ ਬਪਤਿਸਮਾ ਲਿਆ ਹੈ ਅਤੇ ਸਾਨੂੰ ਵੀ ਸਿਖਾ ਦਿੱਤਾ ਹੈ ਕਿ ਬਪਤਿਸਮਾ ਸਾਡੇ ਲਈ ਬਹੁਤ ਜ਼ਰੂਰੀ ਹੈ, ਜੋ ਸਾਨੂੰ ਪ੍ਰਭੂ ਦੇ ਵਿੱਚ ਸ਼ਾਮਿਲ ਕਰਦਾ ਹੈ, ਪ੍ਰਭੂ ਦੇ ਨਾਲ ਜੋੜਦਾ ਹੈ, ਖੁਦਾ ਦੇ ਬੱਚੇ ਬਣ ਜਾਂਦੇ ਹਾਂ। ਤਾਂ ਅਸੀਂ ਇਸ ਸਾਗਰਮਿੰਟ ਨੂੰ ਹਮੇਸ਼ਾ ਪਵਿੱਤਰ ਮੰਨੀਏ, ਹੋਰਨਾਂ ਲੋਕਾਂ ਨੂੰ ਇਸ ਦੇ ਬਾਰੇ ਸਿਖਾਈਏ ਜਦੋਂ ਵੀ ਕਦੇ ਸਾਨੂੰ ਮੌਕਾ ਮਿਲੇ। ਔਰ ਅਸੀਂ ਆਪਣੀਆਂ ਸਭ ਅਰਜ਼ਾਂ ਬੇਨਤੀਆਂ ਪ੍ਰਭੂ ਦੇ ਹਜ਼ੂਰ ਪੇਸ਼ ਕਰੀਏ। ਤਮਾਮ ਮਰੀਮ ਦੀ ਸਿਫਾਰਿਸ਼ ਮੰਗਦੇ ਹਾਂ ਕਿ ਸਲਾਮ ਏ ਮਰੀਮ, ਫਸਲ ਨਾਲ ਭਰੀ ਹੋਈ, ਖੁਦਾਵੰਦ ਤੇਰੇ ਨਾਲ ਹੈ, ਤੂੰ ਔਰਤਾਂ ਵਿੱਚੋਂ ਤਨ ਹੈ, ਨਾਲੇ ਤਨ ਹੈ ਤੇਰੇ ਪੇਟ ਦਾ ਫਲ ਯੇਸ਼ੂ। ਐ ਹਜ਼ਰਤ ਮਰੀਮ, ਖੁਦਾ ਦੀ ਮਾਂ, ਅਸਾਂ ਗੁਨਾਹਗਾਰਾਂ ਲਈ ਦੁਆ ਕਰ, ਹੁਣ ਤੇ ਸਾਡੀ ਮੌਤ ਦੇ ਵੇਲੇ, ਆਮੀਨ। ਏ ਅਕਾਲ ਤੇ ਦਿਆਲੂ ਖੁਦਾ ਬਾਪ, ਤੂੰ ਸਭਨਾਂ ਦਾ ਰਖਵਾਲਾ ਹੈ ਅਤੇ ਤੂੰ ਸਭ ਨੂੰ ਪਿਆਰ ਕਰਦਾ ਹੈ, ਇੱਥੇ ਹਾਜ਼ਰ ਇਮਾਨਦਾਰਾਂ ਦੀਆਂ ਬੇਨਤੀਆਂ ਨੂੰ ਸੁਣ ਲੈ। ਅਸਾਂ ਸਾਰਿਆਂ ਇਮਾਨ ਦੀ ਦੌਲਤ ਨਾਲ ਮਾਲਾ ਮਾਲ ਕਹਿ, ਤਾਂ ਕਿ ਅਸੀਂ ਸਾਰੇ ਪਾਕ ਅੰਜੀਲ ਦਾ ਐਲਾਨ ਕਰੀਏ, ਆਪਣੇ ਜੀਵਨ ਕੰਮਾਂ ਅਤੇ ਵਚਨਾਂ ਰਾਹੀਂ ਕਰਨ ਦਾ ਬਲ ਹਾਸਲ ਕਰੀਏ ਅਤੇ ਤੇਰੇ ਬੇਟੇ ਦੇ ਭਰੋਸੇਯੋਗ ਸੇਵਾਦਾਰ ਬਣ ਜਾਈਏ। ਅਸੀਂ ਇਹ ਦੁਆ ਮੰਗਦੇ ਹਾਂ ਉਸੇ ਪ੍ਰਭੂ ਯਿਸੂ ਮਸੀਹ ਦੇ ਰਾਹੀਂ, ਆਮੀਨ। ਮੇਰੇ ਪਿਆਰੇ ਪ੍ਰਭੂ ਜੀ, ਕਰਿਓ ਕਬੂਲ ਦਾਨ ਮੇਰਾ, ਤੁਸੀਂ ਕਰਿਓ ਕਬੂਲ ਦਾਨ ਮੇਰਾ। ਮੇਰੇ ਪਿਆਰੇ ਪ੍ਰਭੂ ਜੀ, ਕਰਿਓ ਕਬੂਲ ਦਾਨ ਮੇਰਾ, ਤੁਸੀਂ ਕਰਿਓ ਕਬੂਲ ਦਾਨ ਮੇਰਾ। ਲਿਆਇਆ ਹਾਂ ਪਿਆਰੇ ਆਪਣਾ ਰੋਟੀ ਦੇ ਰੂਪ ਵਿੱਚ, ਲਿਆਇਆ ਹਾਂ ਪਿਆਰੇ ਆਪਣਾ ਰੋਟੀ ਦੇ ਰੂਪ ਵਿੱਚ, ਆਤਮ ਸਮਰਪਣ ਮੇਰਾ ਆਦਾ ਕਰਸ ਦੇ ਰੂਪ ਵਿੱਚ, ਆਤਮ ਸਮਰਪਣ ਮੇਰਾ ਆਦਾ ਕਰਸ ਦੇ ਰੂਪ ਵਿੱਚ, ਮੇਰੀ ਮਿਹਨਤ ਦੀ ਕਮਾਈ, ਮੇਰੇ ਪਿਆਰੇ ਪ੍ਰਭੂ ਜੀ, ਕਰਿਓ ਕਬੂਲ ਦਾਨ ਮੇਰਾ, ਤੁਸੀਂ ਕਰਿਓ ਕਬੂਲ ਦਾਨ। ਕਰਤਬ ਦੀਲ ਰੋਟੀ ਆਪਣੇ ਬਦਨ ਵਿੱਚ, ਕਰਤਬ ਦੀਲ ਰੋਟੀ ਆਪਣੇ ਬਦਨ ਵਿੱਚ,
ਦਾ ਕਰਸ ਬਦਲੈ ਪ੍ਰਭੂ ਆਪਣੇ ਤੂੰ ਕੋਣ ਵਿੱਚ ਦਾ ਕਰਸ ਬਦਲੈ ਪ੍ਰਭੂ ਆਪਣੇ ਤੂੰ ਕੋਣ ਵਿੱਚ ਹਾਂ ਮਾਤੇ ਸ਼ੇਰ ਹੋ ਜਾਵਾ ਮੇਰੇ ਪਿਆਰੇ ਪ੍ਰਭੂ ਜੀ ਕਰਿਓ ਕਬੂਲ ਦਾਨ ਮੇਰਾ ਤੁਸੀਂ ਕਰਿਓ ਕਬੂਲ ਦਾਨ ਮੇਰਾ ਮੇਰੇ ਪਿਆਰੇ ਸ਼ਾਫੀ ਜੀ ਕਰਿਓ ਕਬੂਲ ਦਾਨ ਮੇਰਾ ਤੁਸੀਂ ਕਰਿਓ ਕਬੂਲ ਦਾਨ ਮੇਰਾ ਤੇਰਾ ਬਦਨ ਤੇ ਲਹੂ ਜ਼ਿੰਦਗੀ ਦੇਵੇ ਮੈਨੂੰ ਤੇਰਾ ਬਦਨ ਬੋਝ ਗੁਨਾਹਾਂ ਦੇ ਤੋਂ ਦੇਵੇ ਰਿਹਾਈ ਮੈਨੂੰ ਬੋਝ ਗੁਨਾਹਾਂ ਦੇ ਤੋਂ ਦੇਵੇ ਰਿਹਾਈ ਮੈਨੂੰ ਮੈਂ ਸਦੀਪਕ ਜੀਵਨ ਪਾਵਾਂ ਮੇਰੇ ਪਿਆਰੇ ਪ੍ਰਭੂ ਜੀ ਕਰਿਓ ਕਬੂਲ ਦਾਨ ਮੇਰਾ ਤੁਸੀਂ ਕਰਿਓ ਕਬੂਲ ਦਾਨ ਮੇਰਾ ਲਿਆਇਆ ਹਾਂ ਪਿਆਰ ਆਪਣਾ ਰੋਟੀ ਦੇ ਰੂਪ ਵਿੱਚ ਲਿਆਇਆ ਹਾਂ ਪਿਆਰ ਆਪਣਾ ਰੋਟੀ ਦੇ ਰੂਪ ਵਿੱਚ ਆਤਮ ਸਮਰਪਣ ਮੇਰਾ ਦਾ ਕਰਸ ਦੇ ਰੂਪ ਵਿੱਚ ਆਤਮ ਸਮਰਪਣ ਮੇਰਾ ਦਾ ਕਰਸ ਦੇ ਰੂਪ ਵਿੱਚ ਮੇਰੀ ਮਿਹਨਤ ਦੀ ਕਮਾਈ ਮੇਰੇ ਪਿਆਰੇ ਪ੍ਰਭੂ ਜੀ ਕਰਿਓ ਕਬੂਲ ਦਾਨ ਮੇਰਾ ਤੁਸੀਂ ਕਰਿਓ ਕਬੂਲ ਦਾਨ ਮੇਰਾ ਮੇਰੇ ਪਿਆਰੇ ਸ਼ਾਫੀ ਜੀ ਕਰਿਓ ਕਬੂਲ ਦਾਨ ਮੇਰਾ ਤੁਸੀਂ ਕਰਿਓ ਕਬੂਲ ਦਾਨ ਮੇਰਾ ਪਿਆਰੇ ਭਰਾਓ ਤੇ ਭੈਣੋ ਪ੍ਰਾਰਥਨਾ ਕਰੋ ਮੇਰੀ ਤੁਹਾਡੀ ਕੁਰਬਾਨੀ ਪੂਰੀ ਕੁਦਰਤ ਵਾਲੇ ਖੁਦਾ ਬਾਪ ਨੂੰ ਕਬੂਲ ਹੋਵੇ ਰੱਬ ਇਸ ਕੁਰਬਾਨੀ ਨੂੰ ਤੁਹਾਡੇ ਹੱਥਾਂ ਦੇ ਵਿੱਚੋਂ ਆਪਣੇ ਨਾਮ ਸੁਸਤ ਤੇ ਵਡਿਆਈ ਲਈ ਨਾਲੇ ਸਾਰੇ ਤੇ ਸਾਰੇ ਪਾਕ ਕਲੀਸਿਆ ਦੇ ਭਲੇ ਲਈ ਏ ਪ੍ਰਭੂ ਤੇਰੇ ਬਹੁਤ ਪਿਆਰੇ ਬੇਟੇ ਦੇ ਪ੍ਰਗਟ ਕੀਤੇ ਜਾਣ ਤੇ ਸਨਮਾਨ ਵਿੱਚ ਲਿਆਂਦੇ ਇਹਨਾਂ ਨਜ਼ਰਾਨਿਆਂ ਨੂੰ ਪ੍ਰਵਾਨ ਕਹਿ ਬਖਸ਼ ਦੇ ਕਿ ਤੇਰੇ ਇਮਾਨਦਾਰਾਂ ਦੀ ਕੁਰਬਾਨੀ ਉਸਦੀ ਕੁਰਬਾਨੀ ਵਿੱਚ ਬਦਲ ਜਾਵੇ ਜਿਸ ਨੇ ਆਪਣੇ ਤਰਸ ਨਾਲ ਦੁਨੀਆਂ ਦੇ ਗੁਨਾਹਾਂ ਨੂੰ ਧੋ ਦੇਣਾ ਚਾਹਿਆ ਉਹ ਜੋ ਜਿਉਂਦਾ ਤੇ ਰਾਜ ਕਰਦਾ ਹੈ ਸਦਾ ਤੋ ਸਦਾ ਤਿਕ ਆਮੀਨ ਪ੍ਰਭੂ ਤੁਹਾਡੇ ਨਾਲ ਹੋਵੇ ਅਤੇ ਤੁਹਾਡੀ ਰੂਹ ਨਾਲ ਵੀ ਹੋਵੇ ਤੁਸੀਂ ਆਪਣੇ ਦਿਲ ਪ੍ਰਭੂ ਵੱਲ ਲਗਾਓ ਅਸੀਂ ਆਪਣਾ ਦਿਲ ਪ੍ਰਭੂ ਵੱਲ ਲਗਾਉਂਦੇ ਹਾਂ ਅਸੀਂ ਆਪਣੇ ਪ੍ਰਭੂ ਖੁਦਾ ਦਾ ਧੰਨਵਾਦ ਕਰੀਏ ਇਹ ਸਹੀ ਅਤੇ ਯੋਗ ਹੈ ਏ ਪ੍ਰਭੂ ਪਵਿੱਤਰ ਬਾਪ ਪੂਰੀ ਕੁਦਰਤ ਵਾਲੇ ਅਤੇ ਅਕਾਲ ਖੁਦਾ ਇਹ ਸਮੇਂ ਸੇ ਅਤੇ ਯੁੱਗ ਹੈ ਮੁਕਤੀ ਪਾਉਣ ਦਾ ਰਾਹ ਹੈ ਕਿ ਅਸੀਂ ਹਰ ਵੇਲੇ ਤੇ ਹਰ ਤਾਂ ਯਿਸੂ ਮਸੀਹ ਆਪਣੇ ਪ੍ਰਭੂ ਦੇ ਰਾਹੀਂ ਤੇਰਾ ਧੰਨਵਾਦ ਕਰੀਏ ਜਰਦਨ ਦਰਿਆ ਵਿੱਚ ਨਿਸ਼ਾਨਾ ਅਤੇ ਚਮਤਕਾਰੀ ਰਾਹਾਂ ਤੂੰ ਬਪਤਿਸਮੇ ਦੇ ਨਵੇਂ ਤੋਹਫੇ ਦਾ ਜਸ਼ਨ ਮਨਾਇਆ ਤੇਰੀ ਆਵਾਜ਼ ਆਕਾਸ਼ੋਂ ਸਾਡੇ ਵਿੱਚ ਅਜਿਹੇ ਇਮਾਨ ਜਕਾਉਣ ਲਈ ਸੁਣਾਈ ਦਿੱਤੀ ਕਿ ਤੇਰਾ ਸ਼ਬਦ ਦੇ ਤਿਆਰੀ ਹੋ ਕੇ ਮਨੁੱਖਾਂ ਵਿੱਚ ਵਸਣ ਲਈ ਆ ਗਿਆ ਹੈ ਤੇਰਾ ਰੂਹ ਕਬੂਤਰ ਦੀ ਸ਼ਕਲ ਵਿੱਚ ਉਸ ਉੱਤੇ ਉਤਰਿਆ ਤਾਂ ਜੋ ਇਹ ਪ੍ਰਗਟ ਕਰੇ ਕਿ ਯਿਸੂ ਤੇਰਾ ਸੇਵਕ ਆਨੰਦ ਦਿੱਤੇ ਨਾਲ ਮਸਾ ਕੀਤਾ ਗਿਆ ਹੈ ਜੋ ਗਰੀਬਾਂ ਨੂੰ ਮੁਕਤੀ ਦੀ ਖੁਸ਼ਖਬਰੀ ਦੇਣ ਲਈ ਕੱਲਿਆ ਗਿਆ ਹੈ ਇਸ ਲਈ ਅਸੀਂ ਆਪਣੀ ਖੁਸ਼ੀ ਵਿੱਚ ਫਰਿਸ਼ਤਿਆਂ ਦੇ ਸੰਗੀਤ ਜੱਥਿਆਂ ਨਾਲ ਮਿਲ ਕੇ ਤੇਰੀ ਮਹਿਮਾ ਦੇ ਗੀਤ ਗਾਉਂਦੇ ਹੋਏ ਇਹ ਐਲਾਨ ਕਰਦੇ ਹਾਂ ਪਾਕ ਪਾਕ ਪਾਕੇ ਖੁਦਾ ਬਨ ਸਦਾ ਪਾਕ ਪਾਕ ਪਾਕੇ ਖੁਦਾ ਬਨ ਸਦਾ ਖੁਦਾ ਬਨ ਸਦਾ ਲਸ਼ਕਰਾਂ ਦਾ ਖੁਦਾ
ਦਾ ਖੁਦਾ ਪਾਕ ਪਾਕ ਪਾਕੇ ਖੁਦਾਵੰਦ ਸਦਾ ਪਾਕ ਪਾਕ ਪਾਕੇ ਖੁਦਾਵੰਦ ਸਦਾ ਖੁਦਾਵੰਦ ਸਦਾ ਲਿਖ ਸ਼ੇਰਾਂ ਦਾ ਖੁਦਾ ਜ਼ਮੀਨ ਅਸਮਾਨ ਤੇਰੀ ਵਡਿਆਈਆਂ ਨਾਲ ਪਰਿਆਂ ਨੇ ਉੱਚੀਆਂ ਵਿੱਚੋਂ ਹੁਸਨਾ ਜ਼ਮੀਨ ਅਸਮਾਨ ਤੇਰੀ ਵਡਿਆਈਆਂ ਨਾਲ ਪਰਿਆ ਹੈ ਉੱਚੀਆਂ ਵਿੱਚੋਂ ਹੁਸਨਾ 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 ਖੁਦਾਵੰ ਸਦਾ ਖੁਦਾਵੰ ਸਦਾ ਲਸ਼ਕਰਾਂ ਦਾ ਖੁਦਾ ਖੁਦਾਵੰ ਸਦਾ ਲਸ਼ਕਰਾਂ ਦਾ ਖੁਦਾ ਉਹ ਤਨ ਹੈ ਖੁਦਾ ਬੰਦੇ ਨਾ ਦੇ ਜੋ ਹੁੰਦਾ ਹੈ ਉੱਚੀਆਂ ਵਿੱਚੋਂ ਹੁਸਨਾ ਉਹ ਤਨ ਹੈ ਖੁਦਾ ਬੰਦੇ ਨਾ ਖੁਦਾਵੰ ਸਦਾ ਖੁਦਾਵੰ ਸਦਾ ਲਸ਼ਕਰਾਂ ਦਾ ਖੁਦਾ ਖੁਦਾਵੰ ਸਦਾ ਲਸ਼ਕਰਾਂ ਦਾ ਖੁਦਾ ਹੇ ਪ੍ਰਭੂ ਤੂੰ ਸੱਚਮੁੱਚ ਪਵਿੱਤਰ ਹੈ ਅਤੇ ਇਹ ਸਹੀ ਹੈ ਕਿ ਤੇਰੀ ਸਾਰੀ ਸ੍ਰਿਸ਼ਟੀ ਤੇਰੀ ਵਡਿਆਈ ਕਰੇ ਤੇਰੇ ਬੇਟੇ ਸਾਡੇ ਪ੍ਰਭੂ ਯਿਸੂ ਮਸੀਹ ਦੇ ਰਾਹੀਂ ਅਤੇ ਰੂਹ ਪਾਕ ਦੀ ਕੁਦਰਤ ਨਾਲ ਤੂੰ ਸਾਰੇ ਸੰਸਾਰ ਨੂੰ ਜੀਵਨ ਬਖਸ਼ਦਾ ਅਤੇ ਪਾਕ ਕਰਦਾ ਹੈ ਤੂੰ ਲਗਾਤਾਰ ਆਪਣੇ ਲਈ ਪਰਜਾਈ ਇਕੱਠੀ ਕਰਦਾ ਰਹਿੰਦਾ ਹੈ ਤਾਂ ਜੋ ਤੇਰੇ ਚੜ੍ਹਦੇ ਸੂਰਜ ਤੋਂ ਲੈ ਕੇ ਲੈਂਦੇ ਤੱਕ ਇੱਕ ਸ਼ੁੱਧ ਕੁਰਬਾਨੀ ਤੇਰੇ ਪਵਿੱਤਰ ਨਾਮ ਦੇ ਲਈ ਚੜ੍ਹਾਈ ਜਾਵੇ ਇਸ ਲਈ ਇਹ ਪ੍ਰਭੂ ਅਸੀਂ ਹਲੀਮੀ ਨਾਲ ਤੇਰੇ ਅੱਗੇ ਮਿਹਨਤ ਕਰਦੇ ਹਾਂ ਕਿ ਆਪਣੀ ਮਿਹਰ ਨਾਲ ਉਹ ਰੂਹ ਪਾਕ ਦੇ ਰਾਹੀਂ ਇਹਨਾਂ ਨਜ਼ਰਾਂ ਨਾਲ ਪਵਿੱਤਰ ਕਹੇ ਜੋ ਅਸੀਂ ਤੇਰੀ ਪਾਕ ਹਜ਼ੂਰੀ ਦੇ ਵਿੱਚ ਲੈ ਕੇ ਆਏ ਹਾਂ ਤਾਂ ਜੋ ਤੇਰੇ ਬੇਟੇ ਸਾਡੇ ਪ੍ਰਭੂ ਯਿਸੂ ਮਸੀਹ ਦਾ ਬਦਨ ਅਤੇ ਲਹੂ ਬਣ ਜਾਵੇ ਜਿਸ ਦੇ ਹੁਕਮ ਨਾਲ ਅਸੀਂ ਇਹਨਾਂ ਪਿਤਾ ਨੂੰ ਮਨਾਉਂਦੇ ਹਾਂ ਜਿਸ ਰਾਹ ਉਸਦਾ ਵਿਸ਼ਵਾਸਘਾਤ ਕੀਤਾ ਗਿਆ ਉਸ ਨੇ ਰੋਟੀ ਲਈ ਤੇਰਾ ਧੰਨਵਾਦ ਕਰਦਿਆਂ ਬਰਕਤ ਦਿੱਤੀ ਰੋਟੀ ਤੋੜੀ ਆਪਣੇ ਚੇਲਿਆਂ ਨੂੰ ਦਿੱਤੀ ਇਹ ਕਹਿੰਦੇ ਹੋਏ ਤੁਸੀਂ ਸਾਰੇ ਇਹ ਲਾਓ ਅਤੇ ਇਸ ਵਿੱਚ ਖਾਓ ਕਿਉਂਕਿ ਇਹ ਮੇਰਾ ਬਦਨ ਹੈ ਜਿਹੜਾ ਤੁਹਾਡੇ ਲਈ ਕੁਰਬਾਨ ਕੀਤਾ ਜਾਵੇਗਾ ਐ ਮੇਰੇ ਪ੍ਰਭੂ ਐ ਮੇਰੇ ਪਰਮੇਸ਼ਵਰ ਇਸੇ ਤਰ੍ਹਾਂ ਭੋਜਨ ਕਰਨ ਦੇ ਬਾਅਦ ਉਸਨੇ ਪਿਆਲਾ ਲਿਆ ਤੇਰਾ ਧੰਨਵਾਦ ਕਰਦਿਆਂ ਬਰਕਤ ਦਿੱਤੀ ਪਿਆਲਾ ਆਪਣੇ ਚੇਲਿਆਂ ਨੂੰ ਦਿੱਤਾ ਇਹ ਕਹਿੰਦੇ ਹੋਏ ਤੁਸੀਂ ਸਾਰੇ ਇਹ ਲਾਓ ਅਤੇ ਇਸ ਵਿੱਚੋਂ ਪੀਓ ਕਿਉਂਕਿ ਇਹ ਮੇਰੇ ਲਹੂ ਦਾ ਪਿਆਲਾ ਹੈ ਨਵੇਂ ਅਤੇ ਸਦੀਵ ਨੇਮ ਦਾ ਲਹੂ ਜੋ ਤੁਹਾਡੇ ਅਤੇ ਬਹੁਤਿਆਂ ਵਾਸਤੇ ਗੁਨਾਹਾਂ ਦੀ ਮਾਫ਼ੀ ਲਈ ਵਹਾਇਆ ਜਾਵੇਗਾ ਮੇਰੀ ਯਾਦ ਵਿੱਚ ਇਹ ਕਰਿਆ ਕਰੋ ਐ ਮੇਰੇ ਪ੍ਰਭੂ ਐ ਮੇਰੇ ਪਰਮੇਸ਼ਵਰ ਅਸੀਂ ਆਪਣੇ ਇਮਾਨ ਦਾ ਭੇਦ ਐਲਾਨ ਕਰੀਏ ਹੇ ਪ੍ਰਭੂ ਮੁਕਤੀ ਦਾਤੇ ਅਸੀਸ ਕੁਰਬਾਨੀ ਦੇਣਾ ਤੇਰੀ ਮੌਤ ਤੇ ਫਿਰ ਜੀ ਉਠਣ ਨੂੰ ਯਾਦ ਕਰਦੇ ਹਾਂ
ਅਸੀਸ ਕੁਰਬਾਨੀ ਦੇਣਾ ਤੇਰੀ ਦੂਸਰੀ ਵਾਰੀ ਆਉਣੀ ਉੱਤੇ ਆਸ ਰੱਖਦੀ ਹਾਂ ਆਸ ਰੱਖਦੀ ਇਸ ਲਈ ਹੈ ਪ੍ਰਭੂ ਅਸੀਂ ਤੇਰੇ ਬੇਟੇ ਦੇ ਮੁਕਤੀਕਾਰੀ ਦੁੱਖ ਭੋਗ ਅਤੇ ਉਸਦੇ ਜਲਾਲੀ ਜੀ ਉੱਠਣ ਅਤੇ ਸਵਰਗ ਵਿੱਚ ਚੜ੍ਹ ਜਾਣ ਦੀ ਯਾਦਗਾਰੀ ਮਨਾਉਂਦੇ ਹਾਂ ਅਤੇ ਉਹਦੇ ਦੂਜੀ ਵਾਰ ਨੂੰ ਉਡੀਕਦੇ ਹੋਏ ਤੇਰਾ ਧੰਨਵਾਦ ਕਰਦੇ ਹਾਂ ਇਹ ਜਿਉਂਦੇ ਅਤੇ ਪਵਿੱਤਰ ਕੁਰਬਾਨੀ ਤੈਨੂੰ ਚੜ੍ਹਾਉਂਦੇ ਹਾਂ ਅਸੀਂ ਬੇਨਤੀ ਕਰਦੇ ਹਾਂ ਕਿ ਤੂੰ ਆਪਣੀ ਕਲੀਸਿਆ ਦੇ ਚੜ੍ਹਾਵੇ ਉੱਤੇ ਨਜ਼ਰ ਕਰ ਅਤੇ ਇਸ ਕੁਰਬਾਨ ਹੋਏ ਲੇਲੇ ਨੂੰ ਪਛਾਣ ਜਿਸ ਦੀ ਕੁਰਬਾਨੀ ਤੋਂ ਤੂੰ ਰਾਜ਼ੀ ਹੋ ਕੇ ਤੂੰ ਸਾਡਾ ਆਪਣੇ ਨਾਲ ਮੇਲ ਕਰਾਇਆ ਹੈ ਬਖਸ਼ ਦੇ ਕਿ ਅਸੀਂ ਤੇਰੇ ਬੇਟੇ ਦੇ ਬਦਨ ਅਤੇ ਲਹੂ ਨਾਲ ਰਜ਼ਾਏ ਹੋਏ ਅਤੇ ਉਸਦੇ ਰੂਪਾਕ ਨਾਲ ਭਰਪੂਰ ਹੋ ਕੇ ਮਸੀਹ ਦੇ ਵਿੱਚ ਇੱਕ ਸਰੀਰ ਅਤੇ ਇੱਕ ਰੂਹ ਬਣ ਜਾਈਏ ਉਹ ਸਾਨੂੰ ਤੇਰੇ ਲਈ ਇੱਕ ਸਦੀ ਵਿੱਚ ਨਜ਼ਰਾਨਾ ਬਣਾਵੇਂ ਤਾਂ ਜੋ ਅਸੀਂ ਤੇਰੇ ਚੁਣਿਆ ਹੋਇਆਂ ਨਾਲ ਖਾਸ ਕਰਕੇ ਤਨ ਕੁਆਰੀ ਮਰੀਅਮ ਖੁਦਾ ਦੀ ਮਾਂ ਦੇ ਨਾਲ ਉਸੇ ਕੁਆਰੀ ਦੇ ਮੁਬਾਰਕ ਵਸਣ ਦੀ ਉਸਵ ਦੇ ਨਾਲ ਤੇਰੇ ਧੰਨ ਰਸੂਲ ਨਾਲ ਅਤੇ ਇਸ ਵੀ ਸ਼ਹੀਦਾਂ ਨਾਲ ਅਤੇ ਤੇਰੇ ਸਾਰੇ ਸੰਦਾਂ ਨਾਲ ਉਹਨਾਂ ਦੇ ਵਿਰਸੇ ਦੇ ਵਾਰਿਸ ਬਣ ਜਾਈਏ ਇਹਨਾਂ ਵੱਲੋਂ ਤੇਰੀ ਹਜ਼ੂਰੀ ਵਿੱਚ ਲਗਾਤਾਰ ਕੀਤੀ ਜਾਣ ਵਾਲੀ ਸ਼ਫਾਰ ਦੀ ਯਕੀਨੀ ਮਦਦ ਉੱਤੇ ਅਸੀਂ ਭਰੋਸਾ ਰੱਖਦੇ ਹਾਂ ਇਹ ਪ੍ਰਭੂ ਅਸੀਂ ਬੇਨਤੀ ਕਰਦੇ ਹਾਂ ਕਿ ਸਾਡੇ ਮੁੰਡਮਲਾਪ ਦੀ ਇਹ ਕੁਰਬਾਨੀ ਸਭ ਦੁਨੀਆ ਦੀ ਸ਼ਾਂਤੀ ਅਤੇ ਮੁਕਤੀ ਦੇ ਲਈ ਅਸਦਾਇਕ ਹੋਵੇ ਤੂੰ ਕਿਰਪਾ ਕਰਕੇ ਇਸ ਧਰਤੀ 'ਤੇ ਫੈਲੀ ਹੋਈ ਆਪਣੀ ਅਤੇ ਕਲੀਸਿਆ ਨੂੰ ਆਪਣੇ ਸੇਵਕ ਸਾਡੇ ਸੰਤ ਪਾਪਾ ਫਰਾਂਸਿਸ ਨੂੰ ਸਾਡੇ ਬਿਸ਼ਪ ਸਾਹਿਬਾਨਾਂ ਨੂੰ ਅਤੇ ਕੁੱਲ ਦੁਨੀਆ ਦੇ ਬਿਸ਼ਪਾਂ ਪੁਰੋਹਿਤਾਂ ਅਤੇ ਸਭ ਲੋਕਾਂ ਨੂੰ ਜਿਨ੍ਹਾਂ ਨੇ ਤੂੰ ਆਪਣਾ ਬਣਾ ਲਿਆ ਹੈ ਇਮਾਨ ਅਤੇ ਪਿਆਰ ਵਿੱਚ ਮਜ਼ਬੂਤ ਬਣਾਉਣ ਦੀ ਮਿਹਰਬਾਨੀ ਕਰ ਕਿਰਪਾ ਕਰਕੇ ਇਸ ਪਰਿਵਾਰ ਦੀਆਂ ਪ੍ਰਾਰਥਨਾ ਨੂੰ ਕਬੂਲ ਕਰ ਜਿਸ ਨੂੰ ਤੂੰ ਆਪਣੇ ਸਾਹਮਣੇ ਸੱਦਣ ਦੀ ਮਿਹਰਬਾਨੀ ਕੀਤੀ ਹੈ ਇਹ ਦਿਆਲੂ ਬਾਪ ਸੰਸਾਰ ਭਰ ਵਿੱਚ ਖਿਲਰੇ ਹੋਏ ਆਪਣੇ ਸਾਰੇ ਬੱਚਿਆਂ ਨੂੰ ਆਪਣੇ ਕੋਲ ਇਕੱਠਾ ਕਰਨ ਦੀ ਕਿਰਪਾ ਕਰੇ ਸਾਡੇ ਮੋਏ ਹੋਏ ਭੈਣ ਭਰਾਵਾਂ ਅਤੇ ਉਹਨਾਂ ਸਾਰਿਆਂ ਨੂੰ ਵੀ ਜਿਹੜੇ ਤੈਨੂੰ ਖੁਸ਼ ਕਰਦੀਆਂ ਸੰਸਾਰ ਵਿੱਚੋਂ ਚਲਾਣਾ ਕਰ ਗਈ ਹਨ ਮਿਹਰ ਨਾਲ ਆਪਣੇ ਰਾਜ ਵਿੱਚ ਦਾਖਲ ਕਰੇ ਉੱਥੇ ਅਸੀਂ ਤੇਰੀ ਵੱਡੀ ਸ਼ਾਨ ਦੀ ਖੁਸ਼ੀ ਵਿੱਚ ਸਦਾ ਨਿਹਾਲ ਰਹਿਣ ਦੀ ਉਮੀਦ ਰੱਖਦੇ ਹਾਂ ਸਾਡੇ ਪ੍ਰਵੇਸ਼ ਮਸੀਹ ਦੇ ਰਾਹੀਂ ਜਿਸ ਦੇ ਰਾਹੀਂ ਤੂੰ ਦੁਨੀਆ ਨੂੰ ਹਰੀ ਚੰਗੀ ਦਾਤ ਬਖਸ਼ਦਾ ਹੈ ਉਸੇ ਦੇ ਰਾਹੀਂ ਅਤੇ ਉਸਦੇ ਨਾਲ ਅਤੇ ਉਸਦੇ ਵਿੱਚ ਤੈਨੂੰ ਇਹ ਸਰਵ ਸ਼ਕਤੀਮਾਨ ਖੁਦਾ ਰੂਪਾਕ ਦੀ ਏਕਤਾ ਵਿੱਚ ਸਭ ਜਲਾਲ ਅਤੇ ਵਡਿਆਈ ਤੇਰੀ ਹੀ ਹੈ ਸਦਾ ਤੋਂ ਸਦਾ ਤੀਕ ਆਮੀਨ ਆਪਣੇ ਤੇ ਭਰਾਓ ਅਤੇ ਬੱਚਿਓ ਸਾਰੇ ਮਿਲ ਕੇ ਪ੍ਰਭੂ ਦਾ ਧੰਨਵਾਦ ਕਰੀਏ ਉਹੀ ਪ੍ਰਾਰਥਨਾ ਕਰੀਏ ਜੋ ਪ੍ਰਭੂ ਨੇ ਸਾਨੂੰ ਸਿਖਾਇਆ ਤੇ ਆਖੀਏ ਆਏ ਸਾਡੇ ਬਾਪ ਜਿਹੜਾ ਤੂੰ ਅਸਮਾਨ ਤੇ ਹੈ ਤੇਰਾ ਨਾਮ ਪਾਕ ਮੰਨਿਆ ਜਾਵੇ ਤੇਰਾ ਰਾਜ ਆਵੇ ਤੇਰੀ ਮਰਜ਼ੀ ਜਿਸ ਤਰ੍ਹਾਂ ਅਸਮਾਨ ਤੇ ਪੂਰੀ ਹੁੰਦੀ ਹੈ ਜ਼ਮੀਨ ਤੇ ਵੀ ਹੋਵੇ ਸਾਡੇ ਰੋਜ਼ ਰੋਟੀ ਅਸਾਂ ਦੇ ਸਾਡੇ ਕਸੂਰ ਸਾਨੂੰ ਮਾਫ ਕਰ ਜਿਸ ਤਰ੍ਹਾਂ ਅਸੀਂ ਆਪਣੇ ਕਸੂਰ ਵਾਲਿਆਂ ਨੂੰ ਮਾਫ ਕਰਦੇ ਹਾਂ ਸਾਨੂੰ ਅਜਮਾਇਸ਼ ਵਿੱਚ ਨਾ ਪਾ ਸਗੋਂ ਬੁਰਾਈ ਤੋਂ ਬਚਾ ਹੇ ਪ੍ਰਭੂ ਅਸੀਂ ਪ੍ਰਾਰਥਨਾ ਕਰਦੇ ਹਾਂ ਸਭ ਬੁਰਾਈਆਂ ਤੋਂ ਸਾਨੂੰ ਬਚਾ ਆਪਣੇ ਰਹਿਮ ਨਾਲ ਸਾਡੇ ਦਿਲਾਂ ਵਿੱਚ ਸ਼ਾਂਤੀ ਦੇ ਤਾਂ ਜੋ ਤੇਰੀ ਦਿਆ ਦੀ ਮਦਦ ਨਾਲ ਅਸੀਂ ਹਮੇਸ਼ਾ ਗੁਨਾਹ ਤੋਂ ਮੁਕਤ ਰਹੀਏ ਅਤੇ ਹਰ ਮੁਸੀਬਤ ਤੋਂ ਸੁਰੱਖਿਅਤ ਰਹੀਏ ਜਿਵੇਂ ਮੁਬਾਰਕ ਉਮੀਦ ਰੱਖਦੇ ਹੋਏ ਅਸੀਂ ਯਿਸ਼ੂ ਮਸੀਹ ਸਾਡੇ ਦਾਦਾ ਦੇ ਆਉਣ ਦੀ ਉਡੀਕ ਕਰਦੇ ਹਾਂ ਕਿਉਂ ਜੋ ਰਾਤ ਕੁਦਰਤ ਤੇ ਚਲਾ ਯੁਗ ਯੁਗ ਦੇ ਰਾਹੀ ਹੈ ਏ ਪ੍ਰਭੂ ਯਿਸ਼ੂ ਮਸੀਹਾ ਤੂਨੇ ਆਪਣੇ ਸੁਣਨ ਨੂੰ ਆਖਿਆ ਮੈਂ ਤੁਹਾਨੂੰ ਸ਼ਾਂਤੀ ਦਿੰਦਾ ਹਾਂ ਆਪਣੀ ਸ਼ਾਂਤੀ ਮੈਂ ਤੁਹਾਨੂੰ ਪ੍ਰਦਾਨ ਕਰਦਾ ਹਾਂ ਤੂੰ ਸਾਡੇ ਗੁਨਾਹਾਂ ਨੂੰ ਨਹੀਂ ਸਗੋਂ ਆਪਣੀ ਕਲੀਸਿਆ ਦੇ ਇਮਾਨ ਨੂੰ ਵੇਖ ਅਤੇ ਉਸ ਨੂੰ ਆਪਣੀ ਮਰਜ਼ੀ ਮੁਤਾਬਿਕ ਸ਼ਾਂਤੀ ਦੇ ਏਕਤਾ ਪ੍ਰਦਾਨ ਕਰੇ ਤੂੰ ਜੋ ਜਿਉਂਦਾ ਤਿਰਾਸ ਕਰਦਾ ਹੈ ਸਦਾ ਤੋਂ ਸਦਾ ਤੀਕ ਆਮੀਨ ਪ੍ਰਭੂ ਤੁਹਾਡੇ ਨਾਲ ਹੋਵੇ ਅਤੇ ਤੁਹਾਡੀ ਰੂਹ ਨਾਲ ਵੀ ਹੋਵੇ ਅਸੀਂ ਆਪੋ ਵਿੱਚ ਸ਼ਾਂਤੀ ਦਾ ਸਲਾਮ ਦੇਈਏ
ਦੁਨੀਆ ਦੇ ਪਾਪਾਂ ਨੂੰ ਚੁੱਕ ਲੈਣ ਵਾਲੇ ਐਲੇ ਲੇ ਖੁਦਾ ਦੇ ਐਲੇ ਲੇ ਖੁਦਾ ਦੇ ਸਾਡੇ ਉੱਤੇ ਦਇਆ ਸਾਡੇ ਪ੍ਰਵੇਸ਼ਮ ਸੀ ਦੇ ਬਦਲ ਅਤੇ ਪਾਪਾਂ ਨੂੰ ਚੁੱਕ ਲੈਣ ਵਾਲੇ ਐਲੇ ਲੇ ਖੁਦਾ ਦੇ ਐਲੇ ਲੇ ਖੁਦਾ ਦੇ ਸਾਡੇ ਉੱਤੇ ਦਇਆ ਕਰੋ ਦੁਨੀਆ ਦੇ ਪਾਪਾਂ ਨੂੰ ਚੁੱਕ ਲੈਣ ਵਾਲੇ ਐਲੇ ਲੇ ਖੁਦਾ ਦੇ ਐਲੇ ਲੇ ਖੁਦਾ ਦੇ ਸਾਨੂੰ ਸ਼ਾਂਤੀ ਪ੍ਰਦਾਨ ਕਰੋ ਸਾਨੂੰ ਸ਼ਾਂਤੀ ਪ੍ਰਦਾਨ ਕਰੋ ਸਾਨੂੰ ਸ਼ਾਂਤੀ ਪ੍ਰਦਾਨ ਕਰੋ ਵੇਖੋ ਇਹ ਖੁਦਾ ਦਾ ਲੀਲਾ ਹੈ ਇਹਨੂੰ ਵੇਖੋ ਜਿਹੜਾ ਸੰਸਾਰ ਦੇ ਗੁਨਾਹ ਚੁੱਕ ਲੈਂਦਾ ਹੈ ਤਾਂ ਅਸੀਂ ਸਾਰੇ ਜੋ ਉਸ ਦੇ ਭੋਜਨ ਦੇ ਲਈ ਸੱਦੇ ਗਏ ਹਾਂ ਐ ਪ੍ਰਭੂ ਮੈਂ ਇਸ ਯੋਗ ਤਾਂ ਨਹੀਂ ਹਾਂ ਕਿ ਤੂੰ ਮੇਰੀ ਛੱਤ ਥੱਲੇ ਆਵੇ ਪਰ ਇਹ ਵਚਨ ਆਖ ਤਾਂ ਮੇਰੀ ਰੂਹ ਚੰਗੀ ਹੋ ਜਾਵੇਗੀ ਦੁਆ ਪਾਕ ਸ਼ਰਾਕਤ ਲੈਣ ਤੋਂ ਪਹਿਲਾਂ ਐ ਮੁਬਾਰਕ ਮਰੀਅਮ ਤੇਰਾ ਪਿਆਰਾ ਬੇਟਾ ਰੋਟੀ ਅਤੇ ਦਾਖਰਸ ਦੇ ਰੂਪ ਵਿੱਚ ਸਾਡੇ ਦਿਲਾਂ ਵਿੱਚ ਆਉਣ ਵਾਲਾ ਹੈ ਸਾਡੇ ਲਈ ਦੁਆ ਕਰ ਤਾਂ ਕਿ ਅਸੀਂ ਵੀ ਤੇਰੇ ਵਾਂਗ ਉਸ ਨੂੰ ਮੰਨੀਏ ਅਤੇ ਪਿਆਰ ਕਰੀਏ ਐ ਸੰਤ ਯੂਸਫ ਜਿਸ ਤਰ੍ਹਾਂ ਤੂੰ ਮਸੀਹ ਨੂੰ ਪਾਲਿਆ ਉਸੇ ਤਰ੍ਹਾਂ ਸਾਨੂੰ ਵੀ ਉਸ ਦੀ ਸੇਵਾ ਕਰਨੀ ਸਿਖਾ ਆਮੀਨ ਯਿਸੂ ਮੇਰਾ ਮਿੱਠਾ ਪਾਣੀ ਹੈ ਜੋ ਪੀਏ ਬਚ ਜਾਏਗਾ ਯਿਸੂ ਮੇਰਾ ਮਿੱਠਾ ਪਾਣੀ ਹੈ ਪਾਣੀ ਹੈ ਜੋ ਪੀਏ ਬਚ ਜਾਏਗਾ ਚਸ਼ਮਾ ਬਹਿਤਾ ਹੈ ਬਹਿਤਾ ਜਾਏਗਾ ਚਸ਼ਮਾ ਬਹਿਤਾ ਹੈ ਬਹਿਤਾ ਜਾਏ ਹੈ ਕਰੇਤਾ ਉਜਹਾ ਗੁਲਸ਼ਨ ਖੁਸ਼ੀਓ ਸੇ ਭਰੇਤਾ ਚਸ਼ਮਾ ਬਹਿਤਾ ਹੈ ਬਹਿਤਾ ਜਾਏ ਚਸ਼ਮਾ ਬਹਿਤਾ ਹੈ ਬਹਿਤਾ ਜਾਏਗਾ ਯਿਸੂ ਮੇਰਾ ਮਿੱਠਾ ਪਾਣੀ ਹੈ ਜੋ ਪੀਏ ਬਚ ਜਾਏਗਾ ਯਿਸੂ ਮੇਰਾ ਮਿੱਠਾ ਪਾਣੀ ਹੈ ਜੋ ਪੀਏ ਬਚ ਜਾਏਗਾ ਜੀਵਨ ਜਲ ਹੈ ਬੇਕੀਮਤ ਹੈ ਜੀਵਨ ਜਲ ਹੈ ਬੇਕੀਮਤ ਹੈ ਪਿਆਸ ਨਾ ਹੋਵੇ ਸੀ ਨਿਆਮਤ ਹੈ ਪਿਆਸ ਨਾ ਹੋਵੇ ਸੀ ਨਿਆਮਤ ਹੈ ਜ਼ਿੰਦਗੀ ਦੇਤਾ ਹੈ ਹੈ
ਬਚ ਜਾਏਗਾ। ਦੁਆਵਾਂ ਪਾਕ ਸ਼ਰਕ ਲੈਣ ਤੋਂ ਬਾਅਦ ਐ ਇਲਾਹੀ ਯਿਸੂ ਜਿਹੜਾ ਸੱਚਮੁੱਚ ਮੇਰੇ ਦਿਲ ਵਿੱਚ ਆਇਆ ਹੈ ਮੈਂ ਸਾਰਿਆਂ ਫਰਿਸ਼ਤਿਆਂ ਅਤੇ ਪਾਕ ਲੋਕਾਂ ਨਾਲ ਤੈਨੂੰ ਸਿਜਦਾ ਕਰਦਾ ਹਾਂ। ਤੂੰ ਮੇਰਾ ਖਾਲਕ ਅਤੇ ਮਾਲਿਕ ਹੈ ਸਦਾ ਤੀਕਰ ਅਤੇ ਸਾਰੀ ਜ਼ਮੀਨ ਦੇ ਕੰਢਿਆਂ ਤੀਕਰ ਤੇਰੀ ਬਜ਼ੁਰਗੀ ਵਡਿਆਈ ਅਤੇ ਬੰਦਗੀ ਕੀਤੀ ਜਾਵੇ। ਐ ਮਿਹਰਬਾਨ ਯਿਸੂ ਮੈਂ ਤੇਰੀਆਂ ਰਹਿਮਤਾਂ ਦੇ ਬਦਲੇ ਤੈਨੂੰ ਕੀ ਦੇਵਾਂ। ਮੈਂ ਕੱਖ ਤੇ ਮਿੱਟੀ ਕਿਸ ਤਰ੍ਹਾਂ ਤੇਰਾ ਸ਼ੁਕਰ ਕਰਾਂ। ਮੈਂ ਤੇਰੀਆਂ ਰਹਿਮਤਾਂ ਦੇ ਗੀਤ ਸਦਾ ਗਾਵਾਂਗਾ। ਮੈਂ ਆਪਣੇ ਬਦਨ ਅਤੇ ਰੂਹ ਖਿਆਲਾਂ ਤੇ ਦਲੀਲਾਂ ਗੱਲਾਂ ਤੇ ਕੰਮਾਂ ਖੁਸ਼ੀਆਂ ਤੇ ਦੁੱਖਾਂ ਨਾਲੇ ਜ਼ਿੰਦਗੀ ਅਤੇ ਮੌਤ ਨੂੰ ਤੇਰੀ ਨਜ਼ਰ ਕਰਦਾ ਹਾਂ। ਮੇਰੇ ਬਦਨ ਨੂੰ ਲੈ ਲੈ, ਇਹਦੇ ਵਿੱਚ ਵਸ ਅਤੇ ਇਹਨੂੰ ਸਭ ਗੁਨਾਹੀ ਸ਼ਹਿਵਤ ਤੋਂ ਸਾਫ਼ ਰੱਖ। ਮੇਰੀ ਮਰਜ਼ੀ ਨੂੰ ਲੈ ਲੈ ਅਤੇ ਇਹਨੂੰ ਆਪਣੀ ਮਰਜ਼ੀ ਤੇ ਚਲਾ। ਮੇਰੀ ਯਾਦ ਨੂੰ ਲੈ ਲੈ ਅਤੇ ਇਹਦੇ ਵਿੱਚ ਰਿਹਾ ਕਰ ਤਾਂ ਜੋ ਮੈਂ ਤੈਨੂੰ ਕਦੇ ਨਾ ਭੁੱਲਾਂ। ਮੇਰੀ ਅਕਲ ਨੂੰ ਲੈ ਲੈ, ਇਹਨੂੰ ਵਧਾ ਤਾਂ ਜੋ ਮੈਂ ਤੈਨੂੰ ਵਧੀਕ ਜਾਣਾ ਅਤੇ ਪਿਆਰ ਕਰਾਂ। ਮੈਨੂੰ ਸਾਰਿਆਂ ਨੂੰ ਲੈ ਲੈ ਤਾਂ ਜੋ ਮੈਂ ਸਭ ਕੁਝ ਤੇਰੇ ਹੀ ਪਿਆਰ ਵਾਸਤੇ ਕਰਿਆ ਕਰਾਂਗਾ। ਆਮੀਨ। ਅਸੀਂ ਪ੍ਰਾਰਥਨਾ ਕਰੀਏ। ਐ ਪ੍ਰਭੂ, ਇਹਨਾਂ ਪਾਕ ਨਜ਼ਰਾਨਿਆਂ ਨਾਲ ਰੱਜੇ ਹੋਏ ਅਸੀਂ ਤੇਰੀ ਦਇਆ ਦੀ ਭੀਖ ਮੰਗਦੇ ਹਾਂ। ਬਖਸ਼ ਦੇ ਕਿ ਤੇਰੇ ਤੋਂ ਉਤਪੰਨ ਇਕਲੌਤੇ ਬੇਟੇ ਨੂੰ ਵਫ਼ਾਦਾਰੀ ਨਾਲ ਸੁਣਦੇ ਹੋਏ ਅਸੀਂ ਨਾਮ ਵਿੱਚ ਅਤੇ ਅਸਲ ਵਿੱਚ ਤੇਰੇ ਬੱਚੇ ਬਣੇ ਰਹੀਏ, ਸਾਡੇ ਪ੍ਰਭੂ ਯਿਸੂ ਮਸੀਹ ਦੇ ਰਾਹੀਂ। ਆਮੀਨ। ਪ੍ਰਭੂ ਤੁਹਾਡੇ ਨਾਲ ਹੋਵੇ ਅਤੇ ਤੁਹਾਡੀ ਰੂਹ ਨਾਲ ਵੀ ਹੋਵੇ। ਪੂਰੀ ਕੁਦਰਤ ਵਾਲਾ ਖੁਦਾ, ਬਾਪ, ਬੇਟਾ ਅਤੇ ਰੂਹ ਪਾਕ ਤੁਹਾਨੂੰ ਸਾਰਿਆਂ ਨੂੰ ਆਸ਼ੀਰਵਾਦ ਦੇਵੇ। ਆਮੀਨ। ਪਾਕ ਮਾਜ ਦੀ ਕੁਰਬਾਨੀ ਚੜਾਈ ਗਈ, ਖੁਦਾ ਦੀ ਸ਼ਾਂਤੀ ਅਤੇ ਪਿਆਰ ਵਿੱਚ ਜਾਈਏ। ਖੁਦਾ ਦਾ ਸ਼ੁਕਰ ਹੋਵੇ। ਦੁਆਏ ਯਾਦ ਕਰੇ, ਯਾਦ ਕਰ ਐ ਨਹਾਇਤ ਮਿਹਰਬਾਨ ਕੁਆਰੀ ਮਾਂ ਮਰੀਮ, ਭਾਈ ਕਦੀ ਨਹੀਂ ਸੁਣਿਆ ਗਿਆ, ਕੋਈ ਵੀ ਤੇਰੀ ਪਨਾਹ ਲੱਭਦੇ ਹਾਂ, ਤੇਰੀ ਮਦਦ ਚਾਹੁੰਦੇ ਹਾਂ, ਤੇਰੀ ਸਿਫਾਰਿਸ਼ ਮੰਗਦੇ ਹਾਂ, ਤੇਥੋਂ ਖਾਲੀ ਗਿਆ ਹੋਵੇ। ਐ ਕੁਆਰੀ ਕੁਆਰਿਆਂ ਦੀ ਅਤੇ ਮੇਰੀ ਮਾਂ, ਮੈਂ ਤਸੱਲੀ ਨਾਲ ਤੇਰੇ ਕੋਲ ਨਸਾ ਆਉਂਦਾ ਹਾਂ। ਮੈਂ ਗੁਨਾਹੀ ਰੋਂਦਾ ਹਾਂ, ਐ ਦੇ ਤਾਰੇ ਹੋਏ ਕਲਾਮ ਦੀ ਮਾਂ, ਮੇਰੀਆਂ ਅਰਜ਼ਾਂ ਨੂੰ ਹਕੀਰ ਨਾਲ ਜਾਣ, ਸਗੋਂ ਮਿਹਰਬਾਨੀ ਨਾਲ ਸੁਣੀ ਅਤੇ ਕਬੂਲ ਕਰੀ। ਆਮੀਨ। ਸ਼ਾਂਤੀ ਦੀ ਰਾਣੀ ਮਾਂ ਮਰੀਅਮ, ਸਾਡੇ ਲਈ ਦੁਆ ਕਰ। ਮਾਂ ਮਰੀਅਮ ਦੇ ਕੋਲ ਚੱਲੀਏ, ਮਾਂ ਮਰੀਅਮ ਦੇ ਕੋਲ ਚੱਲੀਏ, ਜਿਹਨੂੰ ਸਾਰੀ ਦੁਨੀਆ ਸਲਾਮਾਂ ਕਰਦੀ, ਜਿਹਨੂੰ ਸਾਰੀ ਦੁਨੀਆ ਸਲਾਮਾਂ ਕਰਦੀ। ਸਲਾਮ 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 ਮਰੀਅਮ, ਫਰਿਸ਼ਤੇ ਨੇ ਦਿੱਤਾ ਹੈ ਪੈਗਾਮ ਮਰੀਅਮ। ਸਲਾਮ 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 ਮਰੀਅਮ, ਫਰਿਸ਼ਤੇ ਨੇ ਦਿੱਤਾ ਹੈ ਪੈਗਾਮ ਮਰੀਅਮ। ਅਰਸ਼ਾਂ ਦੀ ਰਾਣੀ ਉਸ ਮਾਂ ਕੋਲ ਜਾਵਾਂਗੇ, ਜ਼ਿੰਦਗੀ ਦਾ ਹਾਲ ਉਸ ਮਾਂ ਨੂੰ ਸੁਣਾਵਾਂਗੇ, ਜ਼ਿੰਦਗੀ ਦਾ ਹਾਲ ਉਸ ਮਾਂ ਨੂੰ ਸੁਣਾਵਾਂਗੇ। ਅਰਸ਼ਾਂ ਦੀ ਰਾਣੀ ਉਸ ਮਾਂ ਕੋਲ ਜਾਵਾਂਗੇ, ਜ਼ਿੰਦਗੀ ਦਾ ਹਾਲ ਉਸ ਮਾਂ ਨੂੰ ਸੁਣਾਵਾਂਗੇ, ਜ਼ਿੰਦਗੀ ਦਾ ਹਾਲ ਉਸ ਮਾਂ ਨੂੰ ਸੁਣਾਵਾਂਗੇ। ਉਹਦੇ ਕਦਮਾਂ 'ਚ ਨਾ ਹੱਲੀਏ, ਉਹਦੇ ਕਦਮਾਂ 'ਚ ਨਾ ਹੱਲੀਏ, ਜਿਹਨੂੰ ਸਾਰੀ ਦੁਨੀਆ ਸਲਾਮਾਂ ਕਰਦੀ, ਜਿਹਨੂੰ ਸਾਰੀ ਦੁਨੀਆ ਸਲਾਮਾਂ ਕਰਦੀ।